My name is Manjeet Kaur. And my name is Gurnaam Singh. Welcome to the One Show. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਿੱਘਾ ਸਵਾਗਤ ਹੈ ਵਨ ਸ਼ੋ ਲਾਈਵ ਪੰਜਾਬ ਬ੍ਰੌਡਕਾਸਟਿੰਗ ਚੈਨਲ ਸਕਾਈ 775 ਤੇ ਦੁਨੀਆ ਭਰ ਤੇ ਦੇਖਿਆ ਜਾ ਰਿਹਾ ਇਸ ਟਾਈਮ ਤੇ। ਔਰ ਜਿਸ ਤਰ੍ਹਾਂ ਅਸੀਂ ਹਮੇਸ਼ਾ ਹੀ ਵਨ ਸ਼ੋ ਤੇ ਆਪਾਂ ਜਿਹੜੇ ਵਿਸ਼ੇ ਇਸ਼ੂਜ਼ ਲਿਆਉਂਦੇ ਆ ਉਹ ਕੋਈ ਨਾ ਕੋਈ ਕਮਿਊਨਿਟੀ ਜਾਂ ਸਾਡੀ ਸਿੱਖਾਂ ਵਾਸਤੇ ਜਾਂ ਬੱਚਿਆਂ ਵਾਸਤੇ ਕਾਫੀ ਇੰਪੋਰਟੈਂਟ ਹੁੰਦੇ। ਤਾਂ ਅੱਜ ਜਿਹੜਾ ਇਸ਼ੂ ਆ ਮੇਰਾ ਖਿਆਲ ਹੈ ਮਨਜੀਤ ਸਾਰੀ ਹੀ ਕਮਿਊਨਿਟੀ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ ਇਹ ਢੁੱਕਦਾ ਇਸ਼ੂ ਹੈਗਾ। ਉਹ ਹੈ ਕਿ ਨਸਲਵਾਦ, ਇਹਨੂੰ ਅੰਗਰੇਜ਼ੀ ਦੇ ਵਿੱਚ ਇਹਨੂੰ ਰੇਸਿਜ਼ਮ ਵੀ ਕਹਿੰਦੇ ਆ। ਵੈਸੇ ਤਾਂ ਨਸਲਵਾਦ ਵੱਖਰੇ ਵੱਖਰੇ ਦਾਇਰਿਆਂ ਦੇ ਵਿੱਚ ਵੱਖਰੇ ਵੱਖਰੇ ਆਸਪੈਕਟਸ ਦੇ ਵਿੱਚ ਹੈਗੀ ਆ, ਜਿਵੇਂ ਇੰਪਲੋਇਮੈਂਟ ਦੇ ਵਿੱਚ ਹੋ ਸਕਦੀ ਹੈ ਰੇਸਿਜ਼ਮ, ਹੇਟ ਕ੍ਰਾਈਮਸ ਵੀ ਹੁੰਦੀਆਂ ਤੇ ਇਸੇ ਤਰ੍ਹਾਂ ਪਰ ਅੱਜ ਹੈਲਥ ਦੇ ਵਿੱਚ ਵੀ ਹੋ ਸਕਦੀ ਆ ਤੇ ਸੋਸ਼ਲ ਸਰਵਿਸ ਦੇ ਵਿੱਚ ਵੀ। ਪਰ ਅੱਜ ਜਿਹੜੀ ਸਾਡੀ ਫੋਕਸ ਉਹ ਹੈਗੀ ਐਜੂਕੇਸ਼ਨ। ਮਨਜੀਤ ਮੇਰਾ ਖਿਆਲ ਦੂਜੇ ਜਿਹੜੇ ਅਦਾਰੇ ਆ ਭਾਵੇਂ ਪੁਲਿਸ ਹੋਵੇ ਜਾਂ ਹੈਲਥ ਉਹ ਤਾਂ ਇਨਵੋਲਵਮੈਂਟ ਹੁੰਦੀ ਹੈ ਜਿਹਨੇ ਉਹ ਸਰਵਿਸ ਦੇ ਨਾਲ ਕਨੈਕਸ਼ਨ ਹੋਣਾ। ਹਾਂਜੀ ਜੀ। ਪਰ ਜਿਹੜਾ ਐਜੂਕੇਸ਼ਨ ਆ ਇਹ ਕਿਉਂਕਿ ਕਾਨੂੰਨ ਵੀ ਆ ਵੀ 16 ਸਾਲ ਦੀ ਉਮਰ ਤੱਕ ਲਾਜ਼ਮੀ ਬੱਚਿਆਂ ਨੂੰ ਇੱਥੇ ਯੂਕੇ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਭੇਜਣਾ ਪੈਂਦਾ। ਹੁਣ ਤਾਂ ਮੇਰੇ ਖਿਆਲ ਹੋਰ ਵੀ ਵਧਾ ਦਿੱਤਾ ਇਹਨਾਂ ਨੇ ਤੇ ਪਰ ਅੱਜ ਕੱਲ੍ਹ ਕਿਉਂਕਿ ਵਾਈਡਨਿੰਗ ਪਾਰਟੀਸਿਪੇਸ਼ਨ ਇਨ ਹਾਇਰ ਐਜੂਕੇਸ਼ਨ ਕਰਕੇ ਅੱਜ ਕੱਲ੍ਹ ਦੇ ਬੱਚਿਆਂ ਦੀ ਐਸਪੀਰੇਸ਼ਨਸ ਵੀ ਬਹੁਤ ਆ ਵੀ ਅਸੀਂ ਸਿਰਫ ਸਕੂਲ ਤੱਕ ਨਹੀਂ ਅਸੀਂ ਯੂਨੀਵਰਸਿਟੀ ਅੱਜ ਕੱਲ੍ਹ ਅਪ੍ਰੈਂਟਿਸਸ਼ਿਪਸ ਵੀ ਆ ਔਰ ਯੂਨੀਵਰਸਿਟੀਜ਼ ਵੀ ਅੱਜ ਕੱਲ੍ਹ ਬਹੁਤ ਐਕਸਪੈਂਸ਼ਨ ਹੋਈ ਆ, ਡਾਈਵਰਸ ਇੰਸਟੀਟਿਊਸ਼ਨ ਹੈਗੀਆਂ। ਪਰ ਜਿੱਥੇ ਤਾਂ ਇਹ ਵੀ ਚੰਗੀ ਗੱਲ ਆ ਵੀ ਅਸੀਂ ਤਰੱਕੀਆਂ ਕਰਦੇ ਹਾਂ, ਸਾਡੇ ਬੱਚੇ ਜਾਂਦੇ ਆ, ਪਰ ਉੱਥੇ ਇੱਕ ਨਵਾਂ ਸੰਕਟ ਆ ਉਹ ਹੁੰਦਾ ਵੀ ਜਦੋਂ ਤੁਸੀਂ ਜਾਂਦੇ ਆ ਉਹ ਖਾਸ ਕਰਕੇ ਯੂਨੀਵਰਸਿਟੀਆਂ 'ਚ ਤੇ ਉੱਥੇ ਤੁਸੀਂ ਸਮਝਦੇ ਵੀ ਉੱਥੇ ਸ਼ਾਇਦ ਪੜ੍ਹੇ ਲਿਖੇ ਸਮਝਦਾਰ ਲੋਕ ਹੋ ਕੇ ਪ੍ਰੋਫੈਸ਼ਨਲਸ ਹੈਗੇ ਆ ਤੇ ਪਰ ਉੱਥੇ ਵੀ ਨਸਲਵਾਦ ਆ। ਬਿਲਕੁਲ ਜੀ। ਪਰ ਕਈ ਵਾਰੀ ਐਜੂਕੇਸ਼ਨ ਦੇ ਦਾਇਰੇ ਦੇ ਵਿੱਚ ਨਸਲਵਾਦ ਕਾਫੀ ਛਿਪਾਈ ਹੁੰਦੀ ਆ, ਹਿਡਨ ਤੁਸੀਂ ਕਹਿ ਸਕਦੇ, ਸਟਲ ਵੀ ਇਹਨੂੰ ਕਹਿ ਸਕਦੇ ਆ। ਜਿਵੇਂ ਤੁਸੀਂ ਆਮ ਇੱਥੇ ਬਾਹਰ ਜਾਓ ਤਾਂ ਤੁਹਾਨੂੰ ਪਤਾ ਗੋਰੇ ਤਾਂ ਉੱਦਾਂ ਗਾਲ ਕੱਢ ਦਿੰਦੇ ਤੁਹਾਨੂੰ, ਪਰ ਜਦੋਂ ਤੁਸੀਂ ਇੱਦਾਂ ਦੇ ਅਦਾਰਿਆਂ 'ਚ ਜਾਂਦੇ ਆ ਉੱਥੇ ਕਈ ਵਾਰੀ ਰੈਕਗਨਾਈਜ਼ ਕਰਨੀ ਵੀ ਔਖੀ ਆ। ਤਾਂ ਜੇ ਤੁਸੀਂ ਕਹਿੰਦੇ ਵੀ ਆ ਤਾਂ ਉਹ ਕਹਿੰਦੇ ਤੁਹਾਡਾ ਦਿਮਾਗ ਖਰਾਬ ਆ, ਵਹਿਮ ਆ ਤੁਹਾਨੂੰ, ਉਹ ਤੁਹਾਨੂੰ ਵਹਿਮ ਆ, ਤੁਹਾਡਾ ਦਿਮਾਗ ਖਰਾਬ ਆ। ਹਾਂਜੀ, ਸੋ ਜਿਹੜੇ ਪ੍ਰੈਸ਼ਰ ਬੱਚਿਆਂ ਤੇ ਹੁੰਦੇ ਸਕੂਲਾਂ 'ਚ ਉਹ ਵੱਖਰੇ ਆ, ਸੇਮ ਵੀ ਹੈਗੇ ਆ, ਪਰ ਜਿਹੜੇ ਸਾਡੇ ਟੀਨੇਜਰਸ ਜਾਂ ਸੈਕੰਡਰੀ ਸਕੂਲ ਦੇ ਵਿੱਚ ਉੱਥੇ ਵੀ ਹੁੰਦੇ ਆ ਤਾਂ ਓਬਵੀਅਸਲੀ ਯੂਨੀਵਰਸਿਟੀ ਦੇ ਵਿੱਚ। ਤੇ ਸਾਡਾ ਮੇਨ ਫੋਕਸ ਯੂਨੀਵਰਸਿਟੀ ਲੈਵਲ ਤੇ ਹੋਣਾ, ਪਰ ਅਸੀਂ ਜ਼ਰੂਰ ਓਪਨ ਕਰੂਗੇ ਕਰਕੇ ਜਿਹੜੇ ਪੈਰੈਂਟਸ ਆ ਦੇ ਆਰ ਆਲਸੋ ਇੰਟਰਸਟਿਡ ਇਨ ਆਪੋਜ਼ਿਟ ਸਕੂਲਸ ਨਾ। ਤੇ ਜੇ ਆਪਾਂ ਹਾਇਰ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਬਹੁਤ ਰਿਪੋਰਟਸ ਹੈਗੀਆਂ, there are report after report saying that there is what you might call institutionalized racism. ਹੋਰ ਜੇ ਤੁਸੀਂ ਰਿਸਰਚ ਪੜ੍ਹਦੇ ਆ ਜਿਹੜੇ ਸਟੂਡੈਂਟਸ ਆ on staff actually, it's not just the students, it's staff as well. You know, they talk about stereotyping, microaggressions, cultural insensitivity, and also exclusion, alienation. ਇਹ ਕਈ ਲਫ਼ਜ਼ ਹੈਗੇ ਆ ਸੋਸੀਓਲੋਜਿਸਟ ਨੇ ਡਿਵੈਲਪ ਕੀਤੇ ਆ। ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਆ ਦੀ ਸੈਂਸ ਆਫ ਬਿਲੋਂਗਿੰਗ, ਇਹਨੂੰ ਕਿਹਾ ਜਾਂਦਾ ਵੀ ਤੁਸੀਂ ਇਹਨੂੰ ਆਪਣੇ ਆਪ ਨੂੰ ਓਪਰੇ ਸਮਝਦੇ ਆ ਜਿੱਦਾਂ ਵੀ ਤੁਸੀਂ ਚੱਲ ਕੇ ਤਾਂ ਯੂਨੀਵਰਸਿਟੀ 'ਚ ਤੁਹਾਨੂੰ ਇੰਝ ਲੱਗਦਾ ਵੀ ਮੈਂ ਬੇਗਾਨਾ ਆ। ਹਾਂਜੀ, ਤਾਂ ਉਹਦਾ ਇਫੈਕਟ ਵੀ ਹੋ ਜਾਂਦਾ ਕਈ ਵਾਰੀ। ਫਿਰ ਬੱਚੇ ਜਾਣੋਂ ਹਟ ਜਾਂਦੇ ਆ, ਤਾਂ ਜੇ ਨਹੀਂ ਜਾਣੋਂ ਹਟਦੇ ਤਾਂ ਸ਼ਾਇਦ ਉਹ ਦੇ ਕਲੋਜ਼ ਇਨ ਔਨ ਦੈਮਸੈਲਵਸ। ਤੇ ਇੱਥੇ ਤੱਕ ਨਹੀਂ ਮਨਜੀਤ, ਜੇ ਤੁਸੀਂ ਐਂਡ ਪ੍ਰੋਡਕਟ ਵੀ ਦੇਖਦੇ ਆ ਜਿੱਦਾਂ ਡਿਗਰੀ, ਤਾਂ ਇਹ ਵੀ ਰਿਸਰਚ ਦੱਸੀ ਵੀ ਜਿਹੜੇ ਕਾਲੇ ਆ ਜਾਂ ਐਥਨਿਕ ਮਾਈਨੋਰਿਟੀ ਸਟੂਡੈਂਟਸ ਉਹਨਾਂ ਦੀ 10 ਤੋਂ ਲੈ ਕੇ 20% ਗ੍ਰੇਡ ਗੋਰਿਆਂ ਨਾਲੋਂ ਘੱਟ ਹੁੰਦੇ ਆ। ਫਿਰ ਉਹ ਓਬਵੀਅਸਲੀ ਜੌਬ ਪ੍ਰੋਸਪੈਕਟਸ ਤੇ ਵੀ ਹੁਣ ਕਹਿੰਦੇ ਜਿਹੜੇ ਸਾਊਥ ਏਸ਼ੀਅਨ ਗ੍ਰੈਜੂਏਟਸ ਆ ਉਹਨਾਂ ਨੂੰ 3 times as many jobs ਲਈ ਅਪਲਾਈ ਕਰਨਾ ਪੈਂਦਾ ਟੂ ਗੈਟ ਸਟੈਂਡਰਡ ਚਾਂਸ ਨਾ। ਤੇ there's a big move on decolonization, ਜਿਹੜਾ ਕਰਿਕੂਲਮ ਦੇ ਵਿੱਚ ਵੀ ਗੋਰਿਆਂ ਨੂੰ ਚੰਗੇ ਬਣਾਇਆ ਜਾਂਦਾ ਆ ਤਾਂ ਜਿਹੜੇ ਦੂਜੇ ਆ ਉਹਨਾਂ ਨੂੰ ਸਟਲਟੀ ਵੀ ਦੇ ਨਾਲ ਬਣਾਇਆ ਜਾਂਦਾ ਵੀ ਇਹ ਲੈਸ ਡਿਵੈਲਪਡ ਆ ਜਾਂ ਇਹ ਫੁੱਲੀ ਹਿਊਮਨ ਬੀਇੰਗਸ ਹੈਗੇ ਨੇ। ਹਾਂਜੀ, ਸੋ ਉਹ ਫਿਰ ਸਟੂਡੈਂਟਾਂ ਤੇ ਇਫੈਕਟ ਪੈ ਜਾਂਦੀ ਹੈ। ਸੋ ਇਹ ਸਾਰੇ ਇਸ਼ੂਜ਼ ਨੂੰ ਆਪਾਂ ਖੋਲੂਗੇ ਅੱਜ ਦੇ ਸ਼ੋਅ ਤੇ। ਐਕਚੁਅਲੀ ਵੀ ਬ੍ਰੌਟ 2 guests who are both working in the higher education field
to help us along. Shall we introduce our guest? Yes, let's do it. Okay, then. So first of all, on my far right, ਮੇਰੀ ਭੈਣ ਦਲਵੀਰ ਕੌਰ, ਡਾਕਟਰ ਦਲਵੀਰ ਕੌਰ ਗਿੱਲ। ਭੈਣ ਜੀ ਤੁਹਾਨੂੰ ਜੀ ਆਖਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਮੈਂ ਉਹਨਾਂ ਬਾਰੇ ਫਤਿਹ। ਦੱਸ ਦਵਾਂ, she is a senior lecturer education and early childhood studies at Buckingham New University ਤੇ ਹੋਰ ਵੀ ਇਹਨਾਂ ਨੇ ਯੂਨੀਵਰਸਿਟੀਆਂ ਦੇ ਵਿੱਚ ਬੜੇ ਮੱਲਾਂ ਮਾਰੀਆਂ, PhD ਰਿਸਰਚ ਔਰ ਆਪ ਇਹ ਪੋਸਟ ਗ੍ਰੈਜੂਏਟ ਸਟੂਡੈਂਟਸ ਨੂੰ ਪੜ੍ਹਾਉਂਦੀ ਆ। ਔਰ ਇੱਕ ਹੋਰ ਵੀ ਮੈਂ ਤੁਹਾਨੂੰ ਦੱਸ ਦਵਾਂ, ਸ਼ਾਇਦ ਤੁਸੀਂ ਇਹਨਾਂ ਨੂੰ ਪਛਾਣਿਆ ਹੋਗਾ, ਜਦੋਂ ਅਸੀਂ ਸਿਕਸ ਇਨ ਲਾਅ ਜੀ ਜੀ ਬਲੂਮ ਦੀ ਰਿਵਿਊ ਕੀਤੀ ਸੀਗੀ ਤਾਂ ਇਹ ਭੈਣ ਸਾਡੀ ਪੰਜਾਂ ਦੇ ਵਿੱਚੋਂ she was one of the panelists there, and she did an amazing job on the methodology. Definitely she did, yeah. Which was one of the key findings, that Bloom's methodology was very weak. So ਨਾਲ ਹੀ ਸਾਡੀ ਭੈਣ ਨਿਮਰਤਾ ਨਿਮ ਕੌਰ ਬਾਹੀਆ, yeah? ਨਿਮ ਤੁਹਾਨੂੰ ਵੀ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। And she's been on before, so ਕਹਿੰਦੇ ਨੇ when you bring somebody on for a second time, that's always a good sign. Yes, of course. Unless you're coming for your money back, but we never charge her, so No, it's not not at all. So she's a senior lecturer in childhood, youth and education at Coventry University, and I personally worked with Nim, and so I know that she's a special kind of a teacher as well, and I'm sure she'll give us some interesting insights. Hanji. Nim, I'd like to start off with you. So what is racism and how does it affect education system in the UK? When we think about racism, I think we have expectations of it's just one kind, name calling. We're looking at differences, but actually racism is present in every sector. So ਜਿੱਦਾਂ ਗੁਰਨਾਮ ਭਾਜੀ ਨੇ ਕਿਹਾ ਕਿ ਜਿਹੜੇ ਮਰਜ਼ੀ ਖੇਤਰ 'ਚ ਤੁਸੀਂ ਚੱਲ ਜਾਓ, ਤੁਸੀਂ ਜਿੰਨਾ ਮਰਜ਼ੀ ਇੱਥੇ ਪਰਦਾ ਪਾ ਲਓ, ਲਕੋ ਲਓ, ਇਹ ਕਿਸੇ ਵੀ ਇਨਸਾਨ ਦੇ ਤਜਰਬੇ 'ਚ ਤੁਸੀਂ ਦੇਖ ਲਓ, they have experienced it to some degree, to some level. In different ways, yeah. In different ways. It's an example of how we appraise children and young people, how we behave around others, whether we look for differences or whether we look for things that are similar. ਅਸੀਂ ਇਹਨਾਂ ਤੋਂ ਵੱਖਰੇ ਕਿੱਦਾਂ ਆ, ਉਹ ਹਮੇਸ਼ਾ ਇੱਕ ਤੁਕ ਹੁੰਦੀ when we're thinking about exclusion, and we're thinking when we look at people but we look at them through the lens of race. You're different because of your colour, and we start to then look for other differences. Dalveer, so ਤੁਸੀਂ ਆਪਣੇ what's your experience? Yeah, I agree with Nim. It comes in multifaceted, that looking at racism. There's not a kind of single definition. I think racism, it's really important to understand racism as prejudice, discrimination, plus societal power. And I think power is an important thing to think about here, because it's instigated and implemented and sustained systemically through various institutions of society. So it's quite systemic. काफी jargonistic language है, ਜਿਹੜੇ ਆਪਣੇ ਮਾਂ-ਬਾਪ ਆ, they wouldn't know what that means, systemic institutional. Systemic ਦਾ ਮਤਲਬ ਕਿ ਐਨ ਕਿਦਾਂ ਕਾਫੀ ਡੀਪ ਆ, ਕਿਦਾਂ ਸਿਸਟਮ, ਕਿਹੜੇ ਸਿਸਟਮਸ ਆ, ਤੁਸੀਂ ਯੂਨੀਵਰਸਿਟੀ ਕਹਿ ਰਹੇ ਹੋ ਜਾਂ ਤੁਸੀਂ ਸਕੂਲ 'ਚ ਕਹਿ ਲਓ, ਇਹਦਾ ਮਤਲਬ ਕਿ ਕੱਲਾ ਕੋਈ ਲਫ਼ਜ਼ ਬੋਲ ਕੇ ਨਹੀਂ, ਉਹ ਪਾਲਿਸੀਜ਼ ਦੇ ਵਿੱਚ ਵੀ ਆ, ਜੜ੍ਹਾਂ ਦੇ ਵਿੱਚ ਆ। ਹਾਂਜੀ, ਇਟਸ ਰੂਟਡ ਸਿਸਟਮੈਟਿਕ, ਕਿੱਦਾਂ ਕਿ ਸਟਰਕਚਰਲੀ ਇੰਸਟੀਟਿਊਸ਼ਨਲੀ ਆਪਾਂ ਕਹਿ ਦੇਦਾ, ਕਿੱਦਾਂ ਟੌਪ ਤੋਂ ਲੱਗ ਕੇ ਬੋਟਮ ਤੱਕ ਹੈਗਾ ਆ। ਹਾਂਜੀ, ਕਿੰਨੇ ਡਿਫਰੈਂਟ ਲੈਵਲਸ ਆ, ਲੇਅਰਸ ਆ। It's multi-layered, so that's why it's very difficult. And the reason why kidan ka power kaida, it's about societal power. So in a way, it's about a hierarchy of people who consider to be superior and inferior. ਕਿ ਇਹਦੇ ਵਿੱਚ ਰੇਸਿਜ਼ਮ 'ਚ ਇੱਦਾਂ ਹੋ ਜਾਂਦਾ ਕਿ ਕਈ ਆਪਣੇ ਆਪ ਨੂੰ ਕਿੱਦਾਂ, ਕਿਹੜੇ ਆਪਾਂ ਇਸ ਕੰਟਰੀ 'ਚ ਹੁਣ ਜੇ ਆਪਾਂ ਦੇਖੀਏ, ਕੋਈ ਗੋਰੇ ਲੋਕ ਆ, ਉਹ ਸਾਡੇ ਨਾਲੋਂ ਜ਼ਿਆਦਾ ਉੱਚਾ ਸਮਝਦੇ ਆ, ਅਸੀਂ ਤੁਹਾਡੇ ਨਾਲੋਂ ਜ਼ਿਆਦਾ ਉੱਚਾ, ਅਸੀਂ ਬੈਟਰ ਆ ਕਿਉਂਕਿ ਸਕਿਨ ਦੇ ਕਲਰ ਕਰਕੇ। ਹਾਂਜੀ, ਦੇਖੋ ਜਦੋਂ ਅਸੀਂ when we were growing up, working class areas, poor areas, ਉੱਥੇ ਗੋਰੇ ਉਹ ਕਾਫੀ ਬਰੂਟਲ ਸੀਗੇ, ਬਾਕੀ ਕਹਿ ਦੇਣਾ ਹੋਰ ਵੀ ਭੈੜੇ ਸੀ, ਨਾ ਲਫ਼ਜ਼ ਨਹੀਂ ਵਰਤਣੇ, ਝਿਜਕਦੇ ਨਹੀਂ ਸੀਗੇ, ਤਾਂ ਅਸੀਂ ਕਹਿੰਦੇ ਸੀ ਇਹ ਅਨਪੜ੍ਹ ਲੋਕ ਆ। ਪਰ ਜਿਹੜੇ ਟੀਚਰਸ ਆ ਜਾਂ ਉਹ ਤਾਂ ਪੜ੍ਹੇ ਲਿਖੇ ਲੋਕ ਆ, ਤਾਂ ਕਹਿੰਦੇ ਗੋਰੇ ਹੈ ਪੜ੍ਹੇ ਲਿਖੇ, ਤਾਂ
ਇਹ ਪੜ੍ਹੇ ਲਿਖੇ ਦੇ ਕੰਮ ਕਿੱਦਾਂ ਹੋ ਸਕਦੇ ਆ ਮੰਨਿਆ ਜੇ ਕੋਈ ਅਨਪੜ੍ਹ ਹੋਵੇ ਆਈ ਥਿੰਕ ਜਿੰਨੀ ਸਾਡੀ ਸੋਝੀ ਵੱਧਦੀ ਆ ਜਿੰਨੇ ਅਸੀਂ ਪੜ੍ਹੇ ਲਿਖੇ ਤਰੱਕੀਆਂ ਕਰਦੇ ਉਨੀ ਉਹ ਕੰਪਲੈਕਸ ਸਫਿਸਟੀਕੇਟਿਡ ਹੋ ਜਾਂਦੀ ਆ ਸੋ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿਰਫ ਉਹ ਜਿਹੜੇ ਅਨਪੜ੍ਹ ਸਰਕਲ ਆ ਉਹਨਾਂ 'ਚ ਹੀ ਉਹ ਚੀਜ਼ਾਂ ਹੁੰਦੀਆਂ ਹੁਣ ਜੇ ਤੁਸੀਂ ਯੂਨੀਵਰਸਿਟੀ 'ਚ ਦੇਖ ਲਓ ਉੱਥੇ ਸਾਡੀ ਅਸੀਂ ਇਹ ਸੋਚਦੇ ਕਿ ਪੜ੍ਹੇ ਲਿਖਿਆਂ ਦਾ ਉਹ ਇੱਕ ਖੇਤਰ ਆ ਉਹ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਚੁੱਕੇ ਆ ਪਰ ਐਕਚੁਅਲੀ ਉਹਨਾਂ ਦਾ ਉਹ ਜਿਹੜਾ ਅੰਦਾਜ਼ ਬਦਲ ਜਾਂਦਾ ਕਿ ਉਹਨਾਂ ਨੇ ਤੁਹਾਡੇ ਨਾਲ ਫਰਕ ਕਿੱਦਾਂ ਕਰਨਾ ਉਹਨੂੰ ਐਕਸਪ੍ਰੈਸ ਕਿੱਦਾਂ ਕਰਨਾ ਉਹ ਬਦਲ ਜਾਂਦਾ It doesn't go away, it just changes how you articulate it. ਪਰ ਮੈਨੂੰ ਲੱਗਦਾ ਉਹ ਕਿਦਾਂ ਕਿਹੜੇ ਪੜ੍ਹੇ ਲਿਖੇ ਆ ਉਹਨਾਂ ਦਾ ਰੇਸਿਜ਼ਮ more sophisticated ਆ ਉਹ ਜਿੱਦਾਂ ਆਪਾਂ ਕਹਦੇ ਦੇ ਮਾਈਕਰੋਅਗਰੈਸ਼ਨ ਹਾਂਜੀ ਉਹ ਕਿਦਾਂ ਆਪਾਂ ਲਫ਼ਜ਼ ਇੰਗਲਿਸ਼ ਦੇ ਵਿੱਚ ਵਰਤੀ ਦਾ insidious ਕੋ ਉਹ ਇੰਨਾ ਸਟਲ ਆ ਕਿਦਾਂ ਜ਼ਹਿਰ ਹੁੰਦੀ ਆ ਉਹ ਤਦੀ ਮੈਂ ਇਹ ਲਫ਼ਜ਼ ਯੂਜ਼ ਕੀਤਾ ਸੀ ਪਾਵਰ ਉਹਨਾਂ ਨੂੰ ਜਦੋਂ ਅਸੀਂ ਯੂਨੀਵਰਸਿਟੀ 'ਚ ਜਾਂਦੇ ਲੈਕਚਰਸ ਆਫ ਕਲਰ ਬਲੈਕ ਬਰਾਊਨ ਕਿਹੜਾ ਵੀ ਲੇਬਲ ਤੁਸੀਂ ਯੂਜ਼ ਕਰਨਾ ਉਹਨਾਂ ਨੂੰ ਅਸੀਂ ਕਿੱਦਾਂ ਥ੍ਰੈਟਨ ਕਰਦੇ ਆ ਉਹ ਸਾਨੂੰ ਥ੍ਰੈਟ ਦੇਖਦੇ ਆ ਸੋ ਦੈਟਸ ਵਾਈ ਉਹਨਾਂ ਦਾ ਕਿਹੜਾ ਹੈਗਾ ਰੇਸਿਜ਼ਮ ਇਟ ਇਜ਼ ਟੂ ਮੇਨਟੇਨ ਦ ਪਾਵਰ ਟੂ ਮੇਨਟੇਨ ਦ ਸਟੇਟਸ ਕੁਓ ਕਿੱਦਾਂ ਆਪਾਂ ਕਹਿ ਲਈਏ ਸੋ ਮੈਂ ਆਪ ਇਹ ਭਾਜੀ ਪਹਿਲਾਂ ਸੋਚੀ ਸੀ ਜਦ ਮੈਂ ਯੂਨੀਵਰਸਿਟੀ ਗਈ ਤੇ ਮੈਂ ਸੋਚਿਆ ਇੱਥੇ ਤਾਂ ਪੜ੍ਹੇ ਲਿਖੇ ਆ ਕਿਉਂਕਿ ਕਿਹੜਾ ਹੁੰਦਾ ਕਿ ਕਹਿ ਦੋ ਤੁਸੀਂ ਫੇਅਰ ਸਿਸਟਮ ਉਹ ਪੜ੍ਹਾਈ ਦੇ ਨਾਲ ਆਉਂਦਾ ਤੁਸੀਂ ਯੂ ਥਿੰਕ ਅਬਾਊਟ ਬੀਇੰਗ ਫੇਅਰ ਵਿਦ ਐਜੂਕੇਸ਼ਨ ਬਟ ਐਕਚੁਅਲੀ ਆਈ ਵਾਸ ਰੀਅਲੀ ਸ਼ੌਕਡ ਕਿ ਯੂਨੀਵਰਸਿਟੀ ਦੇ ਵਿੱਚ ਵੀ ਸਕੂਲਾਂ ਦੇ ਵਿੱਚ ਇਦਾਂ ਆ ਕਿ ਕਿਹੜੇ ਟੀਚਰਸ ਆ ਉੱਥੇ ਇਦਾਂ ਜ਼ਿਆਦਾ ਦਿਸਦਾ ਕਿਉਂਕਿ ਉਹਨਾਂ ਦੇ ਐਕਸਪੈਕਟੇਸ਼ਨਸ ਕਿਹੜੇ non-white students, minority students, ਉਹਨਾਂ ਦੇ expectations low ਹੋ ਜਾਂਦੇ ਆ that's because based on stereotypes ਕਿਹੜੇ society ਦੇ ਵਿੱਚ stereotypes ਨਹੀਂ ਹੁੰਦੇ they actually are influenced by those so it is a different level it's much more sophisticated and very difficult to prove and challenge at a higher level at university level but it exists I mean it's alive well and kicking even at higher education but sometimes people suffer in silence to talk about these things staff and students staff and students I think absolutely one thing I'll add to what Dalveer Benji was saying is that as it becomes sophisticated the other issue sometimes is that ਜਿਹੜੇ ਹੁਣ ethnic minorities ਚੋਂ ਨਹੀਂ ਹੁੰਦੇ individual ਅਸੀਂ ਗੋਰਿਆਂ ਦੀ ਗੱਲ ਕਰਦੇ for example or even any other ethnic minority ਜੋ ਸਾਨੂੰ ਐਕਸਟਰਨਲੀ ਮੀਡੀਆ 'ਚ ਦਿਸਦਾ ਪ੍ਰੈਸ 'ਚ ਦਿਸਦਾ ਉਹਦੇ ਨਾਲ ਅਸੀਂ ਇੱਕ ਆਪਣੀ ਐਕਸਪੈਕਟੇਸ਼ਨ ਬਣਾਉਂਦੇ ਆ ਵੀ ਜਿਹੜੇ ਸਾਡੇ ਆਪਣੇ ਪੰਜਾਬੀ ਉਹ ਇਦਾਂ ਹੁੰਦੇ ਆ ਜਿਹੜੇ ਸਾਡੇ ਐਸ ਕੌਮ ਦੇ ਲੋਕ ਉਹ ਇਦਾਂ ਦੇ ਅਸੀਂ ਫਿਰ categories like different categories we stereotype them and we form expectations that form these constructs ਇੱਕ ਹੋਰ ਵੀ ਗੱਲ ਹੈ ਭੈਣ ਜੀ ਤੁਸੀਂ ਬਿਲਕੁਲ ਠੀਕ ਹੈ ਜਿੱਦਾਂ ਤੁਸੀਂ ਕਿਹਾ ਵੀ this power ਪਰ ਇੱਕ ਡੇਵਿਡ ਗਿਲਬੌਨ ਆ he's a sociologist and ਉਹਨੇ he's done quite a lot of research on this ਉਹਨੇ ਇੱਕ ਲਿਖਿਆ ਜੀ ਮੈਂ ਉਹਦੀ ਕੋਟ ਕਈ ਵਾਰੀ ਯੂਜ਼ ਕੀਤੀ ਆ ਉਹ ਕਹਿੰਦਾ ਜਿਹੜੇ ਨਾ elite institutions ਖਾਸ ਕਰਕੇ ਜਿੱਥੇ ਗੋਰੇ ਜ਼ਿਆਦੇ ਆ ਕਹਿੰਦੇ ਉਹਨਾਂ ਦੇ blind spots ਬਹੁਤ ਵੱਡੇ ਆ because they have a view of themselves as being rational and educated and well informed and therefore racism is really irrational behavior and it's somewhere else and I've got a beautiful example of that that's 12 ਸਾਲ ਦੀ ਗੱਲ ਹੈ ਮੈਂ ਇੱਥੇ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਇੱਕ ਕਾਨਫਰੰਸ ਤੇ ਮੈਂ ਕੀਨੋਟ ਸਪੀਚ ਕੀਤੀ ਸੀਗੀ in fact it was the first ever diversity conference at Oxford University can you imagine that in history and the pro vice chancellor came and opened the conference and he said welcome to Oxford blah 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 and then in a very patronising tone and he says of course there is no racism at Oxford whatsoever and today we will be celebrating diversity and I suppose that must be a shocking for you to hear all this. Well, I was this keynote speaker. Nafua Hirsch was the other one, who was the Guardian. And she then abandoned the speech that she prepared because she was going to talk about how wonderful Oxford is. And she said, I'm going to talk about the racism in Oxford today. Oh, wow, that's really good. And the Pro-Vice-Chancellor, I mean, Gorasaga, but he turned from white to red. I'll tell you that much once he heard what we were about to say. So there are these massive blind spots, isn't it? And that's the most difficult one because, I've got a similar example, but it's a primary school. Go down south, it was in Devon. ਇੱਕ ਕੇਸ ਸੀਗਾ ਜਿੱਥੇ ਇੱਕ ਕਾਲਿਆਂ ਦਾ ਬੱਚਾ ਉੱਥੇ ਗਿਆ 6-7 ਸਾਲ ਦਾ ਬੱਚਾ ਸੀ
ਤਾਂ ਡੈਵਨ ਆਪਾਂ ਨੂੰ ਪਤਾ ਡਾਊਨ ਸਾਊਥ ਕਾਫੀ predominantly white ਆ ਹਾਂਜੀ, ਤੇ ਹਾਂਜੀ ਕਿਦਾਂ ਰੂਰਲ ਏਰੀਆਸ ਵੀ ਆ ਤੇ ਉੱਥੇ ਕਿਦਾਂ ਕਾਲਿਆਂ ਦਾ ਬੱਚਾ ਗਿਆ ਤਾਂ ਉਹਦੇ ਜਾਂਦੇ ਨੂੰ 5-6 ਮਹੀਨਿਆਂ ਚ ਕਾਫੀ ਉਹਨੂੰ ਕਿਦਾਂ ਬੁਲਿੰਗ ਕੀਤਾ ਰੇਸ਼ੀਅਲ ਹਰਾਸਮੈਂਟ ਕਹਿ ਲਓ ਹਨਾ ਉਹਨੂੰ ਕਾਫੀ ਬੁਲਿੰਗ ਕੀਤੀ ਤਾਂ ਉਹਦਾ ਕਿਹੜਾ ਬੱਚੇ ਦਾ ਫਾਦਰ ਸੀਗਾ ਉਹ ਕਿਦਾਂ ਕ ਲਾਇਰ ਸੀਗਾ ਉਹਨੇ ਜਾ ਕੇ ਕੰਪਲੇਨ ਕੀਤੀ ਆਪਣੇ ਉਹ ਹੈਡ ਟੀਚਰ ਦੇ ਕੋਲ ਹੈਡ ਟੀਚਰ ਨੇ ਲਿਸਨ ਨਹੀਂ ਕੀਤੀ ਫਿਰ ਉਹ ਕਿਦਾਂ ਉਹਦੇ ਬੱਚੇ ਦਾ ਫਾਦਰ ਕਿਹੜਾ ਲਾਇਰ ਸੀ ਉਹਨਾਂ ਨੂੰ ਕੋਰਟ ਚ ਲੈ ਗਿਆ ਕੋਰਟ ਦੇ ਵਿੱਚ ਹੈਡ ਟੀਚਰ ਨੇ ਕਿਹਾ we had no racism here until or ਬੱਚੇ ਦਾ ਨਾਂ ਲੈ ਕੇ until he started our school so we had no and it's a laughable matter really Baji to think that the head teacher thought that the young boy brought racism with him because he's black and in a situation like that I think it's very sad that the head teacher not only failed the young black boy but he also failed the rest of the children the white children well, so I'd experienced my lad he's at Myton School in Warwick and many years ago he was saying that there's this one I think she was an English teacher yeah she was really quite racist or the particular she was quite derogatory about these things and so we went to the ਇਹ ਵੀ ਸਾਡੇ parents ਜਾਂਦੇ ਨਹੀਂ ਹੈਗੇ open days ਤੇ ਇਹ ਵੀ ਵੱਡੀ ਇੱਕ problem ਆ and she was like I don't know if you've ever heard of the prime of Miss Jean Brodie yeah. she's kind of east of Scotland very kind of Edinburgh kind of type and she said to me and मेरे शक्ल देख के उन्हें समझ भी ये भी कोई पेंटू होना ਇਹ ਉਦਾਂ ਹੀ ਹੋਣਾ ਕੋਈ ਦੇਸੀ ਬੰਦਾ she goes Mr. Singh what do you know about education you know and I'm like look have you got a speech impediment because they start talking this strange kind of English patronizing you and I said well I've got a PhD in sociology of education so what do you know about education she went red and shut up a bit okay, I'll tell you about education and but if we don't challenge them and actually things changed after that if we don't challenge them then they think they're okay that's the problem isn't it that we don't really do that we don't challenge them because ਸਾਡੇ ਅੰਦਰ ਉਹ ਚੀਜ਼ ਬਹੁਤ ਚਿਰਾਂ ਦੀ from Empire generation ਨਹੀਂ ਡਰ ਪਾਇਆ ਗਿਆ ਕੁਛ ਕਹੋ ਨਾ ਚੁੱਪ ਰਹੋ Don't question them. ਥੱਲੇ ਨੀਵਾ ਕਰਕੇ ਚੱਲੀ ਜਾਓ you know just don't say anything I think some of the issues are ਜੇ ਹੁਣ ਅਸੀਂ primary education ਦੀ ਗੱਲ ਕਰਦੇ ਆ ਮੈਂ ਇਹ ਨਹੀਂ ਸਮਝਦੀ ਕਿ ਅਸੀਂ ਸਿਰਫ ਬਾਹਰਲਿਆਂ ਵੱਲ ਉਂਗਲੀ ਕਰੇ ਥੋੜੀ ਜਿਹੀ ਜ਼ਿੰਮੇਵਾਰੀ ਸਾਡੀ ਆਪਣੀ ਵੀ ਹੈਗੀ ਆ ਸੋ ਜਿੱਥੋਂ ਸ਼ੁਰੂਆਤ ਅਸੀਂ ਸੋਚੇ ਜਦੋਂ ਆਪਣਾ ਬੱਚੇ ਦਾ ਅਸੀਂ ਨਾਮ ਰੱਖਦੇ ਆ ਫॉर ਐਗਜ਼ਾਮਪਲ ਮੇਰਾ ਨਾਮ ਨਿਮਰਤਾ ਆ but in school I remember my mum ਮੇਰੀ ਮਾਤਾ ਨੇ ਮੈਨੂੰ ਕਿਹਾ ਸੀ ਵੀ ਤੇਰਾ ਨਾਮ ਨਿਮਰਤਾ ਆ ਉਹਦੀ ਕੋਈ ਵਜ੍ਹਾ ਆ so when you explain your name at school it's not going to be Nimrita it's ਨਿਮਰਤਾ ਉਹਦਾ ਕੋਈ ਮਤਲਬ ਆ and I remember thinking ਮੈਨੂੰ ਸਮੇਂ ਤੇ ਉਹ ਗੱਲ ਸਮਝ ਨਹੀਂ ਆਈ ਪਰ ਉਹਦੀ ਸਮਝ ਮੈਨੂੰ ਹੌਲੀ ਹੌਲੀ ਆਉਣ ਲੱਗੀ ਕਿ ਉਹਦੀ ਵੈਲਿਊ ਕੀ ਆ but how many times do we know children shorten names exactly they probably give you an English name don't they that used to happen it happened a lot in the 70s and the 80s and I remember you know when we first came into this country I remember being at school and you know my peers had two names they had a name at home which was their you know their own kind of you know heritage name and then they had a school name and can you imagine how that's confusing like slavery when the slave masters exactly so it's a form of symbolic racism you know and symbolic violence and it started to happen again with Eastern European children when I worked in a school I used to hear all the time teachers say oh how is that poor child going to learn to write their name it's so long and it'll be something like Gurminder and they'll say Gurminder how's he going to learn to write his name the parents are so cruel giving him such a long name well that's a good point ਮੈਂ ਦਰਸ਼ਕਾਂ ਨੇ ਵੀ ਗੱਲ ਕਰਨੀ ਆ ਜਿਹੜੇ ਪੁਰਾਣੇ ਜ਼ਮਾਨੇ ਸੀ ਉਹ ਛੋਟੇ ਛੋਟੇ ਨਾਂ ਹੁੰਦੇ ਸੀਗੇ ਤਾਂ ਤੁਸੀਂ ਕਹੋਗੇ ਮੈਨੂੰ ਕਿੱਦਾਂ ਪਤਾ ਹਨਾ ਤੁਸੀਂ ਆਪ ਆਪਣੇ ਦਾਦੀਆਂ ਦੇ ਬੇਬਿਆਂ ਦੇ ਦੇਖੋ ਦਾਦੀਆਂ ਦਾ ਪਤਾ ਹੁੰਦਾ ਕੀ ਨਾਂ ਸੀ ਮੈਂ ਇੱਥੇ ਨਾ ਗਿਆ ਸੀਗਾ ਫਰਾਂਸ ਇੱਥੇ ਬੈਲਜੀਅਮ ਇੱਥੇ ਮੈਮੋਰੀਅਲ ਹੈਗਾ ਫਰਸਟ ਸੈਕੰਡ ਵਰਲਡ ਵਾਰ ਜਿਹੜੇ ਇੱਥੇ ਸਿੱਖ ਸੋਲਜਰਸ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਸੀ ਤਾਂ ਉਹਨਾਂ ਦੇ ਉੱਥੇ ਨਾਂ ਲਿਖੇ ਆ hundreds and thousands of them ਸ਼ੇਰ ਸਿੰਘ ਜਰਨੈਲ ਸਿੰਘ ਗੰਡਾ ਸਿੰਘ ਬਾਜ ਸਿੰਘ ਇਦਾਂ ਦੇ ਨਾਮ ਹੁੰਦੇ ਸੀਗੇ ਬੜੇ ਜੋਸ਼ ਦੇ ਨਾਂ
ਤੇ even ਹੁਣ ਤੁਹਾਡਾ ਦਲਬੀਰ ਕੌਰ ਆ ਦਲ ਮੀਨਸ ਆਰਮੀ ਵੀਰ ਹੁੰਦਾ ਯੋਧਾ ਸੋ ਇਹ ਪੁਰਾਣੇ ਨਾਂ ਹੁੰਦੇ ਸੀ ਪਹਿਲਾਂ ਤਾਂ ਆਪਾਂ ਨੂੰ ਨਾਲੇ ਸਾਡੀ ਹਿਸਟਰੀ ਨਾਲ ਸਾਨੂੰ ਜੋੜਿਆ ਜਾਂਦਾ ਪਰ ਸਾਨੂੰ ਬੱਚਿਆਂ ਨੂੰ ਹਨਾ ਇਹ ਉਹਨਾਂ ਨੂੰ ਜ਼ਰੂਰ ਦੱਸਣਾ ਚਾਹੀਦਾ ਵੀ ਤੁਸੀਂ ਆਪਣੇ ਨਾਂ ਦਾ ਮਾਣ ਕਰੋ ਜੇ ਤੁਸੀਂ ਨਾਂ ਦਾ ਨਹੀਂ ਆਪਣਾ ਮਾਣ ਕਰੋਗੇ ਤਾਂ ਦਾ ਸਲਿਪਰੀ ਸਲੋਪ ਫਿਰਨਾ absolutely and I think what happens then is you set the bar ਅਸੀਂ ਫਿਰ ਉਹ ਉਮੀਦ ਉਹਨਾਂ ਦੀ ਰੱਖ ਦਿੰਨੇ ਆ ਕਿ ਉਹ ਆਪ I've heard many a times oh can I just call you as something in short that I can remember ਬਈ ਕਿਉਂ ਗੁਲਾਮੀ ਦੀ ਨਿਸ਼ਾਨੀ ਹੈ exactly ਹਾਂਜੀ ਸੋ ਮੈਂ ਇਹ ਦਰਸ਼ਕਾਂ ਨੂੰ ਵੀ ਦੱਸ ਦਵਾਂ ਵੀ ਅਸੀਂ 10-15 ਮਿੰਟਾਂ 'ਚ ਕਾਲਸ ਵੀ ਖੋਲ ਲੈਣੀ ਆ that ਤੁਸੀਂ ਆਪ you can ring in and you can share your experience or you've got a couple of experts here you can actually ask them for advice as well primary secondary or higher education they've got experience in all sectors Nim, so how does racism impact academic performance and the emotionally well-being especially the students as well particular okay for students I think one of the things Gurnam Baji's already raised which is ਇੱਕ ਤਾਂ ਅਸੀਂ ਕੁਝ ਕਹਿੰਦੇ ਨਹੀਂ ਅਸੀਂ ਚੈਲੰਜ ਨਹੀਂ ਕਰਦੇ ਪਰ ਉਸ ਤੋਂ ਪਹਿਲਾਂ ਇੱਕ ਹੁੰਦਾ ਕਿ ਅਸੀਂ ਉਸ ਚੀਜ਼ ਨੂੰ ਜੇ ਅਸੀਂ ਉਮੀਦ ਨਹੀਂ ਰੱਖਦੇ ਵੀ ਇੱਕ ਪੜ੍ਹੇ ਲਿਖੇ ਖੇਤਰ 'ਚ ਉਹ ਚੀਜ਼ ਹੋਣੀ ਨਹੀਂ ਯੂ ਡੋਂਟ ਲੁੱਕ ਫॉर ਇਟ ਸੋ ਯੂ ਡੋਂਟ ਹੈਵ ਅ ਵੇ ਆਫ ਆਈਡੈਂਟੀਫਾਈਂਗ ਇਟ ਦੂਸਰੀ ਇਹ ਚੀਜ਼ ਹੁੰਦੀ ਕਿ ਸਾਡੇ ਮਨ 'ਚ ਹੁੰਦਾ ਵੀ ਐਕਚੁਅਲੀ ਅਸੀਂ ਨੀਵੇਂ ਆ ਅਸੀਂ ਜੇ ਚੈਲੰਜ ਵੀ ਕਰਾਂਗੇ ਤੇ ਕੀ ਕਹੋਗੇ ਕਰਕੇ ਆਪਾਂ ਸ਼ਰਮਿੰਦੇ ਜਿੱਦਾਂ ਕੋਈ ਤੁਹਾਡਾ ਟਿਊਟਰ ਹੋਵੇ ਜਾਂ ਜਿਹਦਾ whatever ਤੁਹਾਡਾ ਲੈਕਚਰਰ ਹੋਵੇ ਐਂਡ ਤੁਸੀਂ ਸ਼ਰਮ ਦੇ ਉਹਨੂੰ ਕੁਐਸਚਨ ਕਰਨ ਨੂੰ ਵੀ ਜੇ ਕੋਈ ਗੱਲਬਾਤ ਤੁਹਾਡੀ ਹੋਵੇ ਵੀ ਇਸ ਤਰ੍ਹਾਂ ਇਦਾਂ ਦੀ ਜਾਂ ਕਿਸੇ ਸਟੂਡੈਂਟ ਨਾਲ ਹੋਵੇ ਹਨਾ ਕਿ ਜਾਂਦਾ ਵੀ ਕਿਵੇਂ ਮੈਂਟਲ ਹੈਲਥ ਤੇ ਵੀ ਇਸ਼ੂ ਹੁੰਦਾ ਨਾਨ ਅਟੈਂਡੈਂਸ ਵੀ ਹੋ ਜਾਂਦੀ ਆ ਉਹ ਪੈਰੈਂਟਸ ਨੂੰ ਵੀ ਦੱਸਦੇ ਤਾਂ ਇਟਸ ਲਾਈਕ ਅ ਵਿਸ਼ੀਅਸ ਸਰਕਲ it is and Paji we've seen increase in students being referred to well-being teams at university there's a waiting list counselling and actually what I've noticed at university more and more it is the ethnic minority students and again this creates another sort of labeling and it pathologizes them which means ਕਿ ਉਹਨਾਂ ਨੂੰ ਫਿਰ ਇਦਾਂ ਲੇਬਲ ਮਿਲ ਜਾਂਦਾ ਕਿ ਇਹਨਾਂ ਦੀ ਪ੍ਰੋਬਲਮ ਆ ਇਹਨਾਂ ਦੇ ਪੇਰੈਂਟਸ ਨਹੀਂ ਇਹਨਾਂ ਨੂੰ ਸਪੋਰਟ ਕਰਦੇ ਇਹ ਅਟੈਂਡ ਨਹੀਂ ਕਰਦੇ ਪਰ ਮੈਂ ਦੇਖਿਆ ਆ ਕਿ ਸਾਡੇ ਸਟੂਡੈਂਟ ਕਈ ਅਟੈਂਡ ਨਹੀਂ ਕਰਦੇ ਕਿਉਂਕਿ ਜਿੱਦਾਂ ਲੈਕਚਰਸ ਉਹਨਾਂ ਨੂੰ ਟੀਚ ਕਰਦੇ ਆ ਜਾਂ ਤਾਂ ਉਹਨਾਂ ਨੂੰ ਕਿੱਦਾਂ ਕਿ ਇਗਨੋਰ ਕਰਦੇ ਆ ਉਹਨਾਂ ਦੇ ਕੰਟਰੀਬਿਊਸ਼ਨਸ ਇਗਨੋਰ ਕਰਦੇ ਆ ਜਾਂ ਕਿੱਦਾਂ ਕਿ ਡਿਲੀਵਰੀ ਹੁੰਦੀ ਆ ਕਿਹੜਾ ਕੰਟੈਂਟ ਹੁੰਦਾ ਆ ਡਿਗਰੀ ਦਾ ਵੀ ਜਾਂ ਸਕੂਲ ਦੇ ਵਿੱਚ ਕਹਿ ਲਓ ਉਹ ਉਹਨਾਂ ਦੇ ਨਾਲ ਨਹੀਂ ਕਨੈਕਟ ਹੁੰਦਾ ਸੋ ਡਿਸਕਨੈਕਟ ਹੋ ਜਾਂਦੇ ਆ ਤਾਂ ਉਹਦੇ ਵਿੱਚ ਉਹ ਇਦਾਂ ਸੋਚਦੇ ਕਿ ਅਸੀਂ ਨਹੀਂ ਰੈਪਰੈਜ਼ੈਂਟ ਹੁੰਦੇ ਸਾਡੀ ਆਈਡੈਂਟੀਟੀ ਨਹੀਂ ਰੈਪਰੈਜ਼ੈਂਟ ਹੁੰਦੀ ਸੋ ਉਹਨਾਂ ਦੇ ਜਦੋਂ ਅਟੈਂਡੈਂਸ ਲੋ ਹੋ ਜਾਂਦਾ ਆ ਫਿਰ as Paji said it's a vicious circle and mental health ਫਿਰ ਉਹ attainment gap ਕਿਹੜਾ awarding gap ਆ ਉਹਦੇ ਤੇ ਇਸ਼ੂ ਆ ਜਾਂਦਾ ਕਿਉਂਕਿ ਜਦੋਂ students ਐਂਟਰ ਕਰਦੇ ਯੂਨੀਵਰਸਿਟੀ ਉਹਨਾਂ ਦੇ ਸਾਰਿਆਂ ਦੇ ਸੇਮ ਐਂਟਰੀ ਰਿਕੁਆਇਰਮੈਂਟਸ ਫੁਲਫਿਲ ਕਰਦੇ ਆ ਸੋ ਉਹਨਾਂ ਕਿਉਂ ਆ ਕਿ ਸਾਡੇ ਬੱਚੇ ਜਾਂ students ethnic minority students ਦੇ awarding ਕਿਦਾਂ ਕਿਹੜੀ ਕਲਾਸੀਫਿਕੇਸ਼ਨਸ ਉਹ ਜ਼ਿਆਦਾ ਲੋ ਆ ਵਾਈਟ ਸਟੂਡੈਂਟਸ ਨਾਲੋਂ that means ਉਹ ਸਿਸਟਮ ਦੇ ਵਿੱਚ ਕੋਈ ਪ੍ਰੋਬਲਮ ਆ ਪਰ ਨੇਮ ਸਪੈਸੀਫਿਕਲੀ ਕੀ ਆ ਕਰਕੇ ਜੇ ਸਟੂਡੈਂਟ ਨੇ ਅਸਾਈਨਮੈਂਟ ਕੀਤੀ ਹੈ ਜਾਂ ਐਗਜ਼ਾਮ ਜੇ ਉਹਦੇ ਮਾਰਕਸ ਲੋ ਤਾਂ ਫਿਰ ਉਹਨੂੰ ਗ੍ਰੇਡ ਲੋ ਮਿਲਣੀ ਜੇ ਉਹਨੇ ਮਿਹਨਤ ਨਹੀਂ ਕੀਤੀ ਮਿਹਨਤ ਹੀ ਕਰ ਲਿਆ ਜਾਂ ਹੋਰ ਕੋਈ ਚੱਕਰ ਹੈ ਕੋਈ ਮਦਦ ਦੀ ਲੋੜ ਆ ਇੱਥੇ ਪਹਿਲੀ ਗੱਲ ਤਾਂ ਮੈਂ I want to acknowledge this is there are not enough academics who our students can relate to ਮੈਂ ਇਸ ਚੀਜ਼ ਦਾ ਮਾਣ ਕਰਦੀ ਹਾਂ ਕਿ ਐਕਚੁਅਲੀ ਸਾਡੀ ਪੰਜਾਬੀ ਸਿੱਖ ਕੌਮ ਚੋਂ ਮੈਂ ਇੱਕ ਐਕੈਡੈਮਿਕ ਹਾਂ ਕਿਉਂਕਿ ਮੈਂ ਉਸ ਚੀਜ਼ ਨੂੰ ਉੱਚ ਪ੍ਰਕਿਰਤੀ ਲਿਆ ਸਕਦੀ ਹਾਂ to some degree role models and ਮੈਂ ਇਸ ਚੀਜ਼ ਦਾ ਖਿਆਲ ਸ਼ਾਇਦ ਉਸ ਸਮੇਂ ਨਹੀਂ ਕੀਤਾ ਪਰ ਜਦੋਂ ਮੈਨੂੰ ਆਪ ਸਟੂਡੈਂਟ ਕਹਿੰਦੇ ਸੀ ਐਕਚੁਅਲੀ ਅਸੀਂ ਕਦੀ ਸੋਚਿਆ ਨਹੀਂ ਸੀ ਕਿ ਇੱਕ ਔਰਤ ਸਾਊਥ ਏਸ਼ੀਅਨ ਐਥਨੀਸਿਟੀ ਤੋਂ ਸਾਨੂੰ ਇਸ ਯੂਨੀਵਰਸਿਟੀ ਚ ਪੜਾਉਗੀ ਉਹ ਸਾਨੂੰ ਅਜੀਬ ਲੱਗਦਾ ਸੀ but in a good way it was strange and foreign but actually it was a positive so the first thing is ਉਹਨਾਂ ਨੂੰ ਚਾਹੀਦਾ ਕੋਈ ਰਿਲੇਟ ਕਰਨ ਵਾਲਾ and ਜਿੱਦਾਂ ਭੈਣ ਜੀ ਨੇ ਕਿਹਾ ਜਦੋਂ curriculum majority is colonized you have to find examples to connect with your students to their experiences ਸਾਡੀ ਹਿਸਟਰੀ absent empire ਦਾ ਤਾਂ ਦੱਸਿਆ ਵੀ ਗੋਰਿਆਂ ਨੇ ਰਾਜ ਕੀਤਾ ਸੀ ਬੜੇ ਚੰਗੇ ਸੀ ਕਿੰਗਸ ਐਂਡ ਕੁਈਨਸ ਸੀਗੇ ਤੁਸੀਂ ਜਿਨ੍ਹਾਂ ਦੀ ਰਿਸਰਚ ਉਹਨਾਂ ਦੇ ਸਾਹਮਣੇ ਲਿਆਉਂਦੇ ਆ they are
of a certain category. ਹੁਣ ਜਦੋਂ ਅਸੀਂ ਪੜਾਉਨੇ ਆ ਅਸੀਂ ਐਗਜ਼ਾਮਪਲ ਜੇ 500 ਸਾਲਾਂ ਦੇ ਪਿੱਛੇ ਦੇਈ ਜਾਈਏ they can't connect to those. They need current examples that they can connect with. I think one of the other things is around asking for help and support. ਅਸੀਂ ਸ਼ਰਮਿੰਦਗੀ ਮਹਿਸੂਸ ਕਰਦੇ ਆ ਜਾਂ ਫਿਰ ਹੋ ਸਕਦਾ ਅਸੀਂ ਜੱਕਦੇ ਆ ਕਿਉਂਕਿ ਅਸੀਂ ਸੋਚਦੇ ਆ ਐਕਚੁਅਲੀ ਇਹ ਤੋਂ ਇਹ ਸਾਬਤ ਹੋਣਾ ਕਿ ਮੈਂ ਯੂਨੀਵਰਸਿਟੀ ਚ ਦੱਸਿਆ ਵੀ ਨਹੀਂ ਗਿਆ ਤੁਸੀਂ ਸਵਾਲ ਕਰ ਸਕਦੇ ਹੋ ਜੱਕਦੇ ਜਿਹੜੇ ਸਟੂਡੈਂਟਸ ਹੁੰਦੇ ਸ਼ਰਮ ਦੇ ਕਈ ਵਾਰੀ ਕਹਿੰਦੇ ਅਸੀਂ ਗਲਤ ਨਾ ਕੁਝ ਕਹਿ ਦਈਏ ਐਂਡ ਉਹਦੇ ਚ ਕਿਤੇ ਨਾ ਕਿਤੇ ਟੈਕਲ ਕਰ ਸਕਦੇ ਆ ਤੁਸੀਂ ਲੈਕਚਰਰਸ ਜਿੱਦਾਂ ਤੁਸੀਂ I think one of them is to empower them. If we look back in parenting, we have to think about when we encourage our children, do we encourage them to question? That's the thing. The other way I've tried to tackle that one is because ਇਹ ਸਮਝਿਆ ਜਾਂਦਾ ਵੀ ਜਿਹੜੇ ਨਾ ਹਾਈ ਅਚੀਵਰਸ ਆ ਉਹ ਖਰਿਆ ਕਿ ਮੈਜਿਕ ਜਾਂ ਕਰਿਓ ਗਿਫਟਡ ਨੈਚੁਰਲੀ ਗਿਫਟਡ ਪਰ ਜਿਹੜੀ ਮੇਰੀ ਰਿਸਰਚ ਆ ਜਿਹੜੇ ਹਾਈ ਅਚੀਵਰਸ ਆ ਉਹ ਤਦੇ ਅਚੀਵ ਕਰਦੇ ਕਿ ਉਹਨਾਂ ਨਾਲ ਸਪੋਰਟ ਸਿਸਟਮ ਬਹੁਤ Yeah, absolutely. So we need to realize that actually asking for support is what high achievement kind of gives you, you know. Yeah, but Badi, I've also seen examples, and I just also want to say what Nim was saying about representation and role models. I've worked at 4 universities. मैं 4 universities च काम किया और 4 universities मैं सिर्फ I was alone female Sikh academic, and that's very difficult sometimes. Hard, You feel alone, and so if you try to challenge the systems, the processes and the practice, then you're seen as being antagonistic towards leadership and management and the whole structure and the institution. So it's a heavy weight to carry. ਤੁਸੀਂ ਬਹੁਤ ਵੱਡਾ weight carry ਕਰਦੇ ਆ ਕਿ ਕੱਲੇ you know alone ਜਿਗਰਾ ਚਾਹੀਦਾ ਹਾਂਜੀ courageous ਹੋ ਕੇ ਤੁਹਾਨੂੰ challenge ਕਰਨਾ ਪਰ ਭਾਜੀ going back to your point, I've also experienced where ਜਦੋਂ say you know South Asian or from because I had a lot of international students as well mere India to students we I see or they have particular problems or they have particular problems ਪਰ ਉਹਨਾਂ ਦੇ ਇਦਾਂ ਸੀਗੇ ਕਿ ਉਹ ਤਾਂ ਜੱਕਦੇ ਸੀ ਕਿਉਂਕਿ ਉਹ ਸੋਚੇ ਸੀ ਸਾਡੀ ਕਿਹੜੀ ਇੰਗਲਿਸ਼ ਜਾਂ ਸਪੋਕਨ ਇੰਗਲਿਸ਼ ਐਕਸੈਂਟ ਤਾਂ ਉਹ ਜਦੋਂ ਬੋਲਦੇ ਸੀ ਕੰਟਰੀਬਿਊਟ ਕਰਦੇ ਸੀ ਗੋਰੇ ਸਟੂਡੈਂਟ ਹੱਸਦੇ ਸੀ ਪਰ ਜਦੋਂ ਕੋਈ ਫ੍ਰੈਂਚ ਹੋਵੇ ਉਹਨੂੰ ਨਹੀਂ ਹੱਸਦੇ ਕੋਈ ਅਮਰੀਕਨ ਹੋਵੇ ਉਹਨੂੰ ਨਹੀਂ ਹੱਸਦੇ ਕੋਈ ਜਰਮਨ ਹੋਵੇ ਆਪਣੀ ਵੀ ਐਕਸੈਂਟ ਫਿਰ ਉਹਦੇ ਤੇ ਮੈਂ ਦੇਖਿਆ ਕਈ ਸਾਡੇ ਸਟੂਡੈਂਟਸ ਉਹ ਕਿੱਦਾਂ ਨਾ ਉਹ ਚੁੱਪ ਹੋ ਜਾਂਦੇ ਸੀ ਮੈਂ 1-2 ਵਾਰੀ ਨੋਟਿਸ ਕੀਤਾ ਫਿਰ ਮੈਂ ਉਹਨਾਂ ਨੂੰ ਕੱਲਿਆਂ ਨਾ you know ਟਿਊਟੋਰੀਅਲ ਦਿੱਤਾ ਹੁਣ ਸੱਦੇ ਤੱਕ ਤੁਸੀਂ you carry on ਜੇ ਗੋਰੇ ਹੱਸਦੇ ਮੈਂ ਗੋਰਿਆਂ ਨਾਲ ਵੀ ਸੈਪਰੇਟ ਕਰਕੇ ਉਹਨਾਂ ਨੇ ਫਿਰ ਤੁਹਾਨੂੰ ਕਰਨਾ ਪੈਂਦਾ ਪਰ ਇਟਸ ਵੈਰੀ ਡਿਫਿਕਲਟ ਬਿਕਾਜ਼ ਜਦੋਂ ਤੁਸੀਂ ਮਾਈਨੋਰਿਟੀ ਲੈਕਚਰਰ ਹੁੰਨੇ ਤਾਂ ਤੁਸੀਂ ਗੋਰਿਆਂ ਨੂੰ ਚੈਲੰਜ ਕਰਦੇ ਆ but they don't like it. No, they don't. Hanji, they don't. it's very difficult. Undermining, That's right. Hanji. Parents ਦਾ ਕੀ ਰੋਲ ਹੈ ਤਲਵੀਰ ਉਹਨਾਂ ਦਾ ਕੀ ਜ਼ਿੰਮੇਵਾਰੀ ਹੈ ਜਿਹੜੇ ਉਹਨਾਂ ਦੇ ਬੱਚੇ ਆ ਜਿਹੜੇ ਇਹ ਆ ਜਾਂਦਾ ਵੀ ਸਾਡੇ ਬੱਚੇ ਹੁਣ ਚੱਲ ਗਏ ਆ 3 ਸਾਲਾਂ ਲਈ ਵੀ ਇਹਨਾਂ ਨੂੰ ਛੱਡੋ ਫਿਰ ਉਹ ਪਤਾ ਕੀ ਬੱਚੇ ਵੀ ਇਦਾਂ ਸੋਚਦੇ ਅਸੀਂ ਐਡਲਟਸ ਆ ਸਾਨੂੰ on our own we need to deal with this but most of the time ਮੈਂ ਦੇਖਿਆ ਕਿ ਉਹ students ਆ ਉਹ disengage ਹੋ ਜਾਂਦੇ ਆ lectures ਆਉਂਦੇ ਨਹੀਂ ਕਿ ਉੱਥੋਂ ਮੈਨੂੰ ਪਤਾ ਲੱਗ ਜਾਂਦਾ Muslim students especially female Muslim students they lack in confidence and if they are in a lecture where it's predominantly white in my lectures the students used to say to me we feel more confident and safe. And I think the word, when they say to me, we feel safe with you more than the white tutors, that's very telling, isn't it? I mean, look, it's August now, and you know, in 6 weeks, students will be going, particularly new students, to the university, living away from home. And you know, some parents they don't have any contact with them. What should parents do? How should they prepare? I think parents ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਖਤਮ ਨਹੀਂ ਕਰਨੀ ਚਾਹੀਦੀ ਸਕੂਲੋਂ ਪੜ੍ਹ ਗਏ ਯੂਨੀਵਰਸਿਟੀ ਪਹੁੰਚ ਕੇ ਚਲੋ ਬਈ ਹੁਣ ਤਾਂ ਇਹਨਾਂ ਦੇ ਸਿਰ ਤੇ ਆ we need to be active participants in things like open days visiting the university asking some parents are doing surveillance on their children they've got their phone and they're tracking apps and things I mean that's not good, is it? They don't let them develop and be independent ਕਿ ਅਸੀਂ ਆਪਣੇ ਬੱਚਿਆਂ ਤੇ ਭਰੋਸਾ ਨਹੀਂ ਕਰਦੇ ਜੇ ਅਸੀਂ ਉਹਨਾਂ ਨੂੰ ਯੂਨੀਵਰਸਿਟੀ ਕਰਦੇ ਬੇਸਿਕਲੀ ਉਹਨਾਂ ਨੂੰ and ਜੇ ਤੁਸੀਂ ਉਹਨਾਂ ਨੂੰ ਯੂਨੀਵਰਸਿਟੀ ਤੱਕ ਭੇਜਦੇ ਆ ਪੜ੍ਹਨ ਵਾਸਤੇ you have to trust them to some extent you know they are adolescents ਪਰ ਮੈਂ ਸਮਝੇ ਕਿ ਉਹ ਜਿਹੜੀ ਜ਼ਿੰਮੇਵਾਰੀ ਅਸੀਂ you know
even if you see overnight when they start university, you start attending open days. It has to start from the very early times. Parents' evening, consultation days. ਆਪਣੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਥੋੜਾ ਜਿਹਾ ਆਪਣਾ ਰੁਝੇਵਾਂ ਵਧਾਓ. That's really important. Yeah, and I also think one thing that a lot of our parents are not aware of is haq. The right. They have a right to challenge. Whether it's in a school, ਕਿ ਤੁਸੀਂ ਆਪਣਾ ਹੱਕ ਲਵੋ. ਤੁਸੀਂ ਜਾ ਕੇ ਸਕੂਲ 'ਚ ਪੁੱਛੋ ਜੋ ਹੁੰਦਾ ਕਿ ਜਦੋਂ ਮੈਂ ਪ੍ਰਾਇਮਰੀ ਸਕੂਲ 'ਚ ਵੀ ਕੰਮ ਕਰਦੀ ਸੀ ਮੈਂ ਉੱਥੇ ਵੀ ਦੇਖਿਆ ਸੀਗਾ ਕਿ ਸਮਟਾਈਮਸ ਜੇ ਕੋਈ ਪ੍ਰੋਬਲਮਸ ਹੁੰਦੀਆਂ ਸੀ ਟੀਚਰਸ ਇਦਾਂ ਸੋਚਦੇ ਕਿ ਕਿਹੜੇ ਪੈਰੈਂਟਸ ਸੋਚਦੇ ਆ ਕਿਹੜੇ ਟੀਚਰਸ ਆ. ਇੱਕ ਵਾਰੀ ਮੈਨੂੰ ਰਿਸਰਚ ਦੇ ਵਿੱਚ ਇੱਕ ਪੈਰੈਂਟ ਨੇ ਇਹ ਵੀ ਕਿਹਾ ਨੋ ਅਸੀਂ ਟੀਚਰਸ ਨੂੰ ਨਹੀਂ ਚੈਲੰਜ ਕਰ ਸਕਦੇ ਉਹ ਤਾਂ ਸਾਡੇ ਵਾਂਗੂ ਰੱਬ ਆ ਕਿਉਂਕਿ ਉਹ ਸਾਡੇ ਬੱਚਿਆਂ ਨੂੰ ਪੜਾਉਂਦੇ ਆ ਜੋ ਵੀ ਉਹ ਕਹਿੰਦੇ. ਸਹੀ ਗੱਲ ਦੱਸਦਾ ਜਦੋਂ ਅਸੀਂ ਛੋਟੇ ਸੀਗੇ ਤਾਂ ਜੇ ਮੈਂ ਕਹਿੰਦਾ ਪਾਪਾ ਮੇਰੇ ਟੀਚਰ ਨੇ ਇਦਾਂ ਕਿਹਾ ਜਾਂ ਮੈਨੂੰ ਇਦਾਂ ਕਿਹਾ ਜੇ ਮੇਰੇ ਤੇ ਹੋਰ ਗੋਰੇ ਨੇ ਅਟੈਕ ਕੀਤੀ ਤਾਂ ਪਾਪੇ ਨੇ 2 ਮੇਰੇ ਹੋਰ ਛੱਡ ਦੇਣੀਆਂ ਕਿਉਂਕਿ ਲੜਾਈ ਕਰਨਾ ਜਾਂ ਪੜ੍ਹਨ ਵਾਸਤੇ ਭੇਜਿਆ ਤੂੰ ਆ ਕੰਮ ਕਰਦਾ. ਹਾਂਜੀ ਆਪਣੇ ਕਲਚਰ 'ਚ ਇਟਸ ਇਨ ਆਵਰ ਡੀਐਨਏ. ਸਿਰਫ ਸੁਣਨਾ ਬੱਚੇ ਦੇ ਸੁਣ ਕੇ ਕਹਿਣਾ ਠੀਕ ਹੈ ਬਹੁਤ ਜ਼ਿਆਦੀ ਹੈ ਇਦਾਂ ਨਾ. ਹਾਂਜੀ ਕਿ ਤੁਸੀਂ ਚੈਲੰਜ ਨਹੀਂ ਕਰ ਸਕਦੇ. So ਆਪਾਂ ਹੁਣ calls we've got the number on the screen and we've got some calls as well, so hopefully we'll take the calls and you can come in as well. So ਲੋ ਜੀ ਆਪਾਂ ਪਹਿਲੀ ਕਾਲ ਵੱਲ ਜਾਂਦੇ ਜੀ. ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. ਹੈਲੋ ਜੀ. ਜੀ ਗੁਰਨਾਮ ਸਿੰਘ ਜੀ ਤੁਹਾਨੂੰ ਤੇ ਮਜੀਦ ਕੌਰ ਜੀ ਤੁਹਾਨੂੰ ਤੇ ਤੁਹਾਡੀਆਂ ਬੜੀਆਂ ਪਿਆਰੀਆਂ ਬੱਚੀਆਂ ਨਾਲ ਬੱਚਿਆਂ ਨੂੰ ਵਾਹਿਗੁਰੂ ਦੇ ਰਸਾਵਾ ਵੱਲੋਂ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ. ਅੱਜ ਤਾਂ ਸਾਡੀ ਵਿਦਵਾਨਾਂ ਦੀ ਇੱਕ ਹੋਰ ਮਹਿਫਿਲ ਹੋ ਗਈ ਹੈ ਵਿਦਵਾਨਾਂ ਦੀ. ਹਾਂਜੀ ਤੁਸੀਂ ਵੀ ਨਾਲ ਰੋੜ ਕੇ ਸਾਡੇ. ਹਾਂਜੀ ਬਿਲਕੁਲ ਜੀ. ਹਾਂਜੀ ਮਾਣਿਆ ਸਾਨੂੰ ਤੁਹਾਡੇ ਬਹੁਤ ਮਾਣਿਆ ਸੱਚੀ ਬਹੁਤ ਮਾਣ. ਹਾਂਜੀ ਹਾਂਜੀ ਗੁਰਨਾਮ ਸਿੰਘ ਜੀ ਤੁਸੀਂ ਹਮੇਸ਼ਾ ਹੀ ਜਿਹੜਾ ਵਿਸ਼ਾ ਲਿਆਉਂਦੇ ਆ ਹਾਂਜੀ ਬਹੁਤ ਸ਼ਾਨਦਾਰ ਹੁੰਦਾ ਸੁਣਨ ਵਾਲਾ ਹੁੰਦਾ. ਲੋਕ ਵੱਧ ਚੁੱਕੇ ਤੁਹਾਡੇ ਅੱਜ ਦੇ ਪ੍ਰੋਗਰਾਮ ਨਾਲ ਸਾਰਿਆਂ ਨਾਲ. ਜਿਹੜਾ ਅੱਜ ਦਾ ਵਿਸ਼ਾ ਹੈ ਇਹ ਬੜਾ ਦਿਲਚਸਪ ਆ ਤੇ ਇਹਦੇ ਬਾਰੇ ਚ ਜੋ ਮੇਰਾ ਐਕਸਪੀਰੀਅੰਸ ਹੈ ਜਾਂ ਮੇਰੀ ਆਪਣੀ ਜਾਣਕਾਰੀ ਆ ਮੈਂ ਕਹੂੰਗਾ ਕਿ ਕਿਸੇ ਵੀ ਵਰਗ ਦੇ ਕਿਸੇ ਵੀ ਜਾਤ ਜਮਾਤ ਦੇ ਲੋਕਾਂ ਬਾਰੇ ਧਾਰਨਾ ਬਣ ਚੁੱਕੀ ਹੁੰਦੀ ਇੱਕ ਜਿਹਨੂੰ ਮਾਈਂਡਸੈਟ ਕਹਿੰਦੇ ਆ. ਹਾਂਜੀ ਮਾਈਂਡਸੈਟ ਜਦੋਂ ਧਾਰਨਾ ਟੁੱਟਦੀ ਆ ਨਾ ਤੇ ਜਿਨ੍ਹਾਂ ਦੀ ਧਾਰਨਾ ਟੁੱਟਦੀ ਆ ਉਹਦੀ ਹਉਮੈ ਨੂੰ ਤਕਲੀਫ ਪਹੁੰਚਦੀ ਜੀ. ਬਿਲਕੁਲ. ਜਦੋਂ ਅੱਜ ਤੋਂ 50 ਸਾਲ ਪਹਿਲਾਂ ਜਦੋਂ ਅਸੀਂ ਆਏ ਸੀ 50-55 ਸਾਲ ਪਹਿਲਾਂ ਉਦੋਂ ਇਸ ਮੁਲਕ ਦੇ ਵਿੱਚ ਸਾਡੇ ਬਾਰੇ ਧਾਰਨਾ ਬਣ ਚੁੱਕੀ ਸੀ ਇਹ ਲੋਕ ਕਰਨੇ ਆ ਕੰਮ ਕਰਨ ਆਏ ਆ. ਸਾਡੀਆਂ ਸੜਕਾਂ ਦੀ ਹਾਲਤ ਨਹੀਂ ਸੁਧਾਰੀ ਆ. ਸਾਡੀਆਂ ਬਾਰਡਰਾਂ ਤੋਂ ਪਈਆਂ ਜਗਾਲ ਲੱਗੀਆਂ ਮਸ਼ੀਨਾਂ ਫੈਕਟਰੀਆਂ ਦੇ ਵਿੱਚ ਤੋੜੀਆਂ ਇਹਨਾਂ ਨੇ. ਇਹ ਧਾਰਨਾ ਬਣ ਚੁੱਕੀ ਸੀ ਸਾਡੇ ਬਾਰੇ ਜੀ. ਇਹ ਇਕੱਲੇ ਸਾਡੇ ਬਾਰੇ ਨਹੀਂ ਤੁਸੀਂ ਪੰਜਾਬ ਦੇਖ ਲਓ. ਪੰਜਾਬ ਦੇ ਜਿਹੜੇ ਬਿਹਾਰ ਤੋਂ ਬਈਏ ਆਉਂਦੇ ਆ ਉਹਨਾਂ ਦੀ ਧਾਰਨਾ ਬਣ ਚੁੱਕੀ ਉਹਨਾਂ ਬਾਰੇ ਦੇ ਖੇਤਾਂ 'ਚ ਕੰਮ ਕਰਨ ਲਈ ਆਉਂਦੇ ਆ. ਬਸ ਜਦੋਂ ਕਾਉਂਸਲਰ ਬਣਦੇ ਆ ਜਦੋਂ ਉਹਨਾਂ ਦੇ ਬੱਚੇ ਗੱਡੀਆਂ ਜਾਂਦੇ ਉੱਪਰ ਨੂੰ ਨਾ ਤੇ ਫਿਰ ਉਹਨਾਂ ਦੇ ਨਾਲ ਧਾਰਨਾ ਟੁੱਟਦੀ ਆ ਤੇ ਸਾਡੇ ਪੰਜਾਬ ਦੇ ਲੋਕਾਂ ਦੀ ਤਕਲੀਫ ਪਹੁੰਚਦੀ ਆ. ਇੱਥੇ ਵੀ ਸਾਡੇ ਬਾਰੇ ਤੇ ਇਹਨਾਂ ਦੀ ਧਾਰਨਾ ਬਣ ਚੁੱਕੀ ਆ ਕਿ ਇਸ ਵਰਗ ਦੇ ਲੋਕ ਆ ਇਹ ਸਾਡੇ ਮੁਲਕ ਵਿੱਚ ਕੰਮ ਕਰਨ ਆਏ ਆ. ਸਾਡੇ ਨਾਲ ਇਹ ਘਟੀਆ ਆ ਥੋੜਾ ਜਿਹਾ ਕਿਉਂਕਿ ਨਹੀਂ ਰਾਜ ਕੀਤਾ ਸਾਡੇ ਤੇ ਜਦੋਂ ਸਾਡੇ ਇੱਥੋਂ ਦੇ ਜੰਮਪਲ ਬੱਚੇ ਉੱਤੇ ਵੀ ਚੜ੍ਹਦੇ ਆ ਜਦੋਂ ਤਰੱਕੀਆਂ ਕਰਕੇ ਐਜੂਕੇਸ਼ਨ ਵਿੱਚ ਜਾਣ ਉਹ ਸਾਇੰਸ ਵਿੱਚ ਜਾਣ ਕਿਸੇ ਵੀ ਖੇਤਰ ਦੇ ਵਿੱਚ ਤਾਂ ਵੀ ਜਾਂਦੇ ਆ ਉੱਥੇ ਜਾ ਕੇ ਫਿਰ ਉਹਨਾਂ ਦੀ ਹਉਮੈ ਨੂੰ ਸੱਟ ਵੱਜਦੀ ਆ ਤੇ ਹੈ ਇਹ ਲੋਕ ਸਾਡੇ ਬਰਾਬਰ. ਮੈਨੂੰ ਤਜਰਬਾ ਇਸ ਲਈ ਆ ਆਪਣੇ ਗੁਰਨਾਮ ਸਿੰਘ ਜੀ ਮੇਰੇ ਆਪਣੇ ਪਰਿਵਾਰ ਦੇ ਬੱਚਿਆਂ ਨਾਲ ਹੋਈ ਆ. ਮੇਰੇ ਤਾਏ ਦਾ ਲੱਗਾ ਉਹ ਜਦੋਂ ਬਾਅਦ ਯੂਨੀਵਰਸਿਟੀ ਵਿੱਚ ਪੜ੍ਹਦਾ ਸੀ ਜਦੋਂ ਗੱਲ ਚੱਲਣੀ ਨਾ ਘਰ ਆ ਕੇ ਮੈਂ ਕਿਰਨ ਰਹਿੰਦਾ ਸੀ ਤੇ ਜਦੋਂ ਗੱਲ ਚੱਲਣੀ ਤੇ ਇੱਥੇ ਦੇ ਲੋਕ ਸਭ ਬਾਤ ਦੇਖੋ ਕਿੰਨੇ ਚੰਗੇ ਆ. ਉਹ ਕਹਿੰਦਾ ਤੁਹਾਨੂੰ ਚੰਗੇ ਲੱਗਦੇ ਆ ਤੁਹਾਡੇ ਨਾਲ ਜੈਲਸ ਕਿਉਂ ਕਰਨ ਕਿਉਂਕਿ ਤੁਸੀਂ ਪੌਂਟੀਆਂ 'ਚ ਕੰਮ ਕਰਦੇ ਹੋ ਤੁਸੀਂ ਇਹਨਾਂ ਦਾ ਗੰਦ ਸਾਫ਼ ਕਰਦੇ ਹੋ ਢੋਂਦੇ ਹੋ ਇਹਨਾਂ ਨੂੰ ਇਕਨੋਮੀ ਨੂੰ ਤਕੜਿਆ ਕਰਦੇ ਆ. ਜੈਲਸ ਸਾਡੇ ਨਾਲ ਹੁੰਦੀ ਆ ਉੱਪਰ ਜਾ ਕੇ ਕਿਉਂਕਿ ਉਹ ਬਾਅਦ ਯੂਨੀਵਰਸਿਟੀ ਵਿੱਚੋਂ ਗੋਲਡ ਮੈਡਲ ਸੀਗਾ ਵੱਡਾ ਸੀ ਤੇ ਉਹਦੇ ਬਾਅਦ ਵਿੱਚ ਸਿਟੀ ਬੈਂਕ ਦਾ ਡਿਪਟੀ ਚੇਅਰਮੈਨ ਬਣਿਆ ਅਮਰੀਕਾ ਜਾ ਕੇ. ਉਹ ਕਹਿੰਦਾ ਉੱਤੇ ਜਾ ਕੇ ਪਤਾ ਲੱਗਦਾ ਜਦੋਂ ਉਹਨਾਂ ਨੂੰ ਇਹ ਸੱਟ ਵੱਜਦੀ ਹੈ ਇਹ ਲੋਕ ਇਹ ਸਾਡੇ ਵਰਗੀਆਂ ਜੋਬਾਂ ਕਰਨ ਆਏ ਤੇ ਇਹ ਇਸ ਕੰਮ ਲਈ ਨਹੀਂ ਸੀ. ਸੋ ਜਿਹੜੇ ਤੁਸੀਂ ਸਾਰੇ ਜਿਹੜੇ ਹੈਗੇ ਯੂਨੀਵਰਸਿਟੀਆਂ ਨਾਲ ਸੰਬੰਧਿਤ ਬੈਠੇ ਹੋ ਬੀਬੀਆਂ ਬੱਚੀਆਂ ਸਾਡੀਆਂ ਵੀ ਤੁਸੀਂ ਵੀ ਗੁਰਨਾਮ ਸਿੰਘ ਜੀ ਪੜ੍ਹਾਉਂਦੇ ਹੋ
ਉੱਥੇ ਉਹਨਾਂ ਲੋਕਾਂ ਨੂੰ ਜ਼ਰੂਰ ਹੈਰਾਨੀ ਹੁੰਦੀ ਆ ਬਿਲਕੁਲ। ਕਿ ਇਹਨਾਂ ਲੋਕਾਂ ਬਾਰੇ ਸਾਡੀ ਧਾਰਨਾ ਕੁਝ ਹੋਰ ਸੀ, ਬਿਲਕੁਲ। ਜਦ ਉਹਨਾਂ ਦੀ ਉਹ ਧਾਰਨਾ ਟੁੱਟਦੀ ਨਾ ਤੇ ਮੇਰਾ ਆਪਣਾ ਇਹ ਕਹਿ ਲਓ ਜਾਂ ਅਨੁਭਵ ਆ, ਹੋ ਸਕਦਾ ਮੇਰੀ ਇਹ ਜਿਹੜੀ ਰਾਏ ਆ ਤੁਹਾਨੂੰ ਨਹੀਂ, ਚੰਗੀ ਬਹੁਤ ਨਾ ਵੀ ਵਧੀਆ। ਲੱਗੇ ਕਿਸੇ ਹੋਰ ਨੂੰ, ਰੰਧਾਵਾ ਸਾਹਿਬ, ਪਰ ਮੈਨੂੰ ਇੰਨਾ ਕੁ ਪਤਾ ਜਦੋਂ ਕਿਸੇ ਦਾ ਧਾਰਨਾ ਤੁਹਾਡੇ ਬਾਰੇ ਮਾਈਂਡਸੈਟ ਟੁੱਟਦਾ ਨਾ ਕਿਸੇ ਦਾ, ਉਦੋਂ ਉਹਨਾਂ ਨੂੰ ਤਕਲੀਫ ਹੁੰਦੀ ਆ। ਤੇ ਮੈਨੂੰ ਹੈਰਾਨੀ ਨਹੀਂ ਹੈ ਕਿ ਯੂਨੀਵਰਸਿਟੀਆਂ ਦੇ ਵਿੱਚ ਉੱਪਰ ਜਾ ਕੇ ਥੱਲੇ ਦੇ ਪੱਧਰ ਨਾਲੋਂ ਜ਼ਿਆਦਾ ਜੈਲਸ ਆ, ਹਾਂਜੀ। ਜ਼ਿਆਦਾ ਇੱਕ ਦੂਜੇ ਦੇ ਨਾਲ ਉਹ ਬਣ ਨਹੀਂ ਚਾਹੁੰਦੇ। ਧੰਨਵਾਦ ਜੀ ਬਹੁਤ ਰੰਧਾਵਾ ਸਾਹਿਬ, ਤੁਹਾਡਾ ਤੁਸੀਂ ਧੰਨਵਾਦ ਵਧੀਆ ਜੀ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹਨਾਂ ਨੇ ਨਾ ਮਾਈਂਡਸੈਟਸ ਦੀ ਗੱਲ ਕੀਤੀ ਸੀ। ਮੈਂ ਐਕਚੁਅਲੀ ਰਿਸਰਚ ਕੀਤਾ ਤੇ ਚੇਂਜਿੰਗ ਮਾਈਂਡਸੈਟਸ ਅਸੀਂ ਰਿਸਰਚ ਕੀਤੀ ਯੂਨੀਵਰਸਿਟੀ ਵਾਸਨ ਦੇ ਨਾਲ। ਹਾਊ ਡੂ ਯੂ ਚੇਂਜ ਸਮਬਡੀਜ਼ ਮਾਈਂਡਸੈਟ? ਹੁਣ ਜੇ ਕੋਈ ਲੈਕਚਰਰ ਆ ਉਹ ਤੁਹਾਨੂੰ ਕਿਉਂਕਿ ਇਹ ਸਟਲ ਇਸਨ ਹੈ, ਉਹ ਸ਼ਾਇਦ ਤੁਹਾਨੂੰ ਇਗਨੋਰ ਕਰਦਾ ਆ ਜਾਂ he talks down to you, maybe he's not interested in giving a tutorial. How do you change their mindsets? How do you change your colleagues' mindsets? What do you do? Is it unconscious bias training, or do you have to confront them? What do you do? I think it's a bit of everything. I think one of the things you do is to see we don't highlight our culture in a way that is similar. So ਸਾਡੇ ਚ ਅਸੀਂ ਹਮੇਸ਼ਾ ਦੇ ਸਾਡੇ ਚ ਫਰਕ ਕੀ ਆ, ਅਸੀਂ ਅਲੱਗਾ ਕਿਉਂ ਆ, ਪਰ in a negative way. ਦੂਜੀ ਗੱਲ, ਅਸੀਂ ਹੁਣ ਫॉर एग्जांपल ਜਦੋਂ ਸਾਡੇ ਕੋਈ ਵੀ ਗੁਰਪੁਰਬ ਹੁੰਦਾ ਜਾਂ ਕੋਈ ਵੀ let's say any kind of artifact of our culture, ਅਸੀਂ ਉਹਦੇ ਬਾਰੇ ਖੁੱਲ ਕੇ ਗੱਲਬਾਤ ਨਹੀਂ ਕਰਦੇ, ਆਪਣੇ ਕੋਲੀਗਸ ਨਾਲ ਗੱਲਬਾਤ ਨਹੀਂ ਕਰਦੇ, ਉਹਨਾਂ ਨੂੰ ਹਿੱਸਾ ਆਪਣੀ ਦੁਨੀਆ ਦਾ ਨਹੀਂ ਬਣਾਉਂਦੇ। ਸੋ ਅਸੀਂ ਐਕਸਪੈਕਟੇਸ਼ਨ ਕਿੱਦਾਂ ਰੱਖ ਸਕਦੇ ਵੀ ਉਹ We're trying to please them all the time. exactly we have to open the door to them to But experience sometimes us. we oppress. ਹੁਣ ਮੈਂ ਆ ਅੱਛਾ ਦੀ ਟਰੂਥ, ਮੈਂ ਕਈ ਵਾਰੀ ਆਪਣੇ ਲੈਕਚਰ ਦੇ ਵਿੱਚ ਪੰਜਾਬੀ ਬੋਲਣ ਲੱਗ ਪੈਂਦਾ। Because you're confident, you're proud of yourself. And the Sikh students get really embarrassed about that. But then afterwards, it was great that you spoke to me. ਉਹਨਾਂ ਨੂੰ ਵੀ ਹੌਸਲਾ Broke ਮਿਲਦਾ। the ice. Yeah, ਮੈਂ you ਕਿਹਾ, have confidence. why should you be ashamed of speaking Punjabi? Speaking your own language. Absolutely, and I think it's so important for them to feel true. authentic. But and going back to your question, Paji, I think open, honest dialogue with colleagues is very important. And there's a lot of avoidance. Let's not talk about racism. In this country, it's still everywhere. Good racism, but in 2020, I think it was the Swell report that reported that institutional racism is something of the past, and we know that isn't. It's not, no. You know, and the Running Me Trust did a report that proved that it still exists. But ਇਹ ਕਿਹੜੀ ਤੁਸੀਂ dialogue ਕਰਨੀ, ਕਿਉਂਕਿ ਮੈਨੂੰ ਯਾਦ ਹੈ ਜਦੋਂ ਓਬਾਮਾ ਨੇ ਇਲੈਕਟ ਹੋਇਆ ਸੀਗਾ ਅਮਰੀਕਾ ਦੇ ਵਿੱਚ, ਉਦੋਂ ਨਿਊਜ਼ਪੇਪਰ 'ਚ ਵੀ ਇਦਾਂ ਲਿਖਿਆ ਸੀ ਕਿ ਅਮਰੀਕਾ ਦੇ ਵਿੱਚ ਤਾਂ ਇਹ ਮਾਈਂਡਸੈਟ ਚੇਂਜ ਹੋਇਆ ਤਾਂ ਲੋਕਾਂ ਨੇ ਵੋਟ ਕੀਤੀ, ਬਿਕਾਜ਼ ਉੱਥੇ ਰੇਸਿਜ਼ਮ ਬਾਰੇ ਖੁੱਲ ਕੇ ਬੋਲਦੇ ਆ, ਖੁੱਲ ਕੇ ਗੱਲ ਕਰਦੇ ਆ। ਹਾਂਜੀ, You know that one? ਮੈਂ ਇੱਥੇ ਆਉਣਾ But ਸੀਗਾ। just before that, Obama ਦੀ mention ਕੀਤੀ ਨਾ, I remember when Obama was elected, ਤੇ ਨਿਊਯਾਰਕ ਸਿਟੀ ਦੇ ਵਿੱਚ ਉੱਥੇ ਖੁਸ਼ੀਆਂ ਮਨਾ ਰਹੇ ਸੀਗੇ ਕਾਲੇ ਲੋਕ, ਟੱਪਦੇ ਸੀਗੇ। ਤਾਂ ਉਹ ਇੰਟਰਵਿਊਅਰ ਨੇ ਇੱਕ ਨੌਜਵਾਨ ਨੂੰ ਪੁੱਛਿਆ ਸੀ ਸਵਾਲ ਵੀ ਤੂੰ ਖੁਸ਼ ਕਿਉਂ ਅੱਜ? ਕਹਿੰਦਾ ਮੈਂ ਖੁਸ਼ ਤਦੇ ਆ ਵੀ ਅੱਜ ਇੱਕ ਕਾਲਾ ਪ੍ਰੈਜ਼ੀਡੈਂਟ ਬਣ ਗਿਆ ਯੂਨਾਈਟਿਡ ਸਟੇਟ ਦਾ, ਇਹਦਾ ਮਤਲਬ ਮੈਂ ਜੋ ਮਰਜ਼ੀ ਮੈਂ ਬਣਨਾ ਮੈਂ ਬਣ ਸਕਦਾ। ਸੋ ਇਟਸ ਲਾਈਕ ਇੱਕ ਕਿਸਮ ਦੇ ਉਹਨਾਂ ਤੋਂ ਇੱਕ ਭਾਗ ਲੱਥ ਗਿਆ ਸੀ, ਮੈਂ ਸੀਮਤ ਆ, I can only go to a certain level. But we should our aspiration should be high, shouldn't they? ਹਾਂਜੀ। ਨਹੀਂ, ਮੈਂ ਹੁਣ ਕਹਿੰਦੇ ਤਾਂ ਦੂਆ ਪੱਖ ਵੀ ਦੇਖਣਾ ਚਾਹੀਦਾ। ਜਿੱਦਾਂ ਆਪਣੀ ਕਮਿਊਨਿਟੀ ਦੀ ਗੱਲ ਕਰ ਲਓ, ਕਿਉਂਕਿ ਆਪਣੀ ਕਮਿਊਨਿਟੀ ਵੀ ਹੈਗੀ ਰੇਸਿਸਟ, ਇਹ ਸੋਚੋ ਤੁਸੀਂ। ਕਿਉਂਕਿ ਆਪਣੇ ਪਹਿਲੇ ਦਿਨ ਤੋਂ ਜਿੱਦਾਂ ਦੇਖੋ, ਜਿੱਦਾਂ ਬੱਚੇ ਵੀ ਹੁੰਦੇ, ਜਿੱਦਾਂ ਇੱਕ ਦੇ ਬੱਚੇ ਦਾ ਰੰਗ ਵੀ ਫਰਕ ਹੋਵੇ, ਆਪਾਂ ਕਹਿੰਦੇ ਕਾਲੀ ਆ ਜਾਂ ਕਾਲਾ ਆ ਜਿਹਦਾ ਰੰਗ, ਆਪਾਂ ਇੰਟਰਨਲਾਈਜ਼ ਆਪਣੇ ਆਪ ਨੂੰ ਕਰ ਲੈਂਦੇ, ਤਾਂ ਆਪਾਂ ਦੂਜਿਆਂ ਨੂੰ ਕੀ ਬਖਸ਼ ਸਕਦੇ ਆ, ਦੂਜੀ ਕਮਿਊਨਿਟੀ ਨੂੰ। ਉਹੀ ਮੈਂ ਗੱਲ ਕਰਦੀ ਸੀ ਜਦੋਂ ਅਸੀਂ ਇਹ ਤੇ ਥੋੜਾ ਜਿਹਾ ਚਾਨਣਾ ਪਾਇਆ ਸੀ। ਸ਼ੁਰੂਆਤ ਜਿਹੜੀ ਆ ਨਾ ਸਾਡੇ ਬੱਚਿਆਂ ਦੀ, ਮਾਪੇ ਹੋ ਕੇ ਜਾਂ ਵੱਡੇ ਵੀ, ਤੁਸੀਂ ਕਿਸੇ ਦੇ ਘਰ ਵਿੱਚ ਚਲੇ ਜਾਓ, ਚਾਹ ਪਾਣੀ ਛਕਣ ਜਾਓ, ਤੁਹਾਨੂੰ ਕਿਤੇ ਨਾ ਕਿਤੇ ਉਹ ਸੁਣਨ ਨੂੰ ਮਿਲੂਗਾ ਵੀ ਹਾਂ ਸਾਡੀ ਬੱਚੀ ਦਾ ਰੰਗ ਥੋੜਾ ਜਿਹਾ ਸਾਂਵਲਾ, ਜਾਂ ਅਸੀਂ ਕ੍ਰਿਸਮਸ ਅਸੀਂ ਨਹੀਂ ਮਨਾਉਂਦੇ, ਅਸੀਂ ਨਹੀਂ ਭੇਜਣਾ ਸਕੂਲੇ, ਇਹ ਤਾਂ ਗੋਰਿਆਂ ਦੇ ਚੋਚਲੇ ਆ। ਯੂ ਨੋ, ਇਹ ਐਗਜ਼ਾਮਪਲ ਜਿਹੜੇ ਆ ਨਾ ਬੱਚਿਆਂ ਦੇ ਉਹ ਜ਼ਹਿਨ 'ਚ ਰਹਿੰਦੇ ਆ, ਜਿਨ੍ਹਾਂ ਨੂੰ ਜਿੱਦਾਂ ਗੁਰਨਾਮ ਭਾਜੀ ਨੇ ਕਿਹਾ, you internalize them and you set expectations then which aren't helpful. So ਮੈਂ ਇਹ ਸਮਝੀ ਕਿ ਜ਼ਿੰਮੇਵਾਰੀ ਉਨੀ ਸਾਡੀ ਆ ਜਿੰਨੀ ਬਾਹਰ ਹੈ। ਇਹਦੇ ਦੋ ਪੱਖ ਆ, ਇੱਕ ਤਾਂ ਹੈਗਾ ਇੰਟਰਨਲਾਈਜ਼ਡ, ਇੱਕ ਹੈਗਾ ਇੰਪੋਸਟਰ ਸਿੰਡਰੋਮ ਵੀ ਹੈ। ਉਹਦੇ ਬਾਰੇ ਵੀ ਦੱਸੋ, ਕਰਕੇ ਇਹ ਵੀ ਕਾਫੀ ਇੰਪੋਰਟੈਂਟ ਹੈ। ਇੰਪੋਸਟਰ ਸਿੰਡਰੋਮ ਇਦਾਂ ਆ ਕਿ ਹੁਣ
name you would know ਭਾਜੀ as well ਕਿ ਆਪਾਂ ਜਦੋਂ ਅਚੀਵ ਕਰਦੇ ਆ ਆਪਾਂ ਪ੍ਰੋਫੈਸ਼ਨਲੀ ਸਕਸੈਸਫੁਲ ਬਣਦੇ ਆ ਆਪਾਂ ਐਫਰਟ ਕਰਦੇ ਆ all the time ਇਦਾਂ ਲੱਗਦਾ ਆਪਾਂ ਨੂੰ ਕਿ ਤੁਹਾਨੂੰ ਐਕਸਟਰਾ ਪ੍ਰੂਵ ਕਰਨਾ ਪੈਂਦਾ all the time ਤੇ ਤੁਸੀਂ ਫਿਰ ਸਮਟਾਈਮਸ ਇੰਟਰਨਲਾਈਜ਼ ਕਰ ਲੈਂਦੇ ਆ ਕਿ ਸ਼ਾਇਦ ਮੈਂ ਗੁੱਡ ਇਨਫ ਨਹੀਂ ਕਿ ਕਿਹੜੇ ਸਾਡੇ ਗੋਰੇ ਕੋਲੀਗਸ ਆ ਕੋ ਉਹਨਾਂ ਵਾਂਗੂ ਅਸੀਂ ਨਹੀਂ ਬਣ ਸਕਦੇ ਹਾਂਜੀ ਉਹ ਹਾਂਜੀ ਆ ਜਾਂਦਾ ਕਿਦਾਂ ਉਹ ਤੁਹਾਡੇ ਡਾਊਟ ਆ ਜਾਂਦਾ ਹਨਾ all the time ਉਹ ਡਾਊਟ ਉਹ ਤੁਹਾਡੇ ਮਾਈਂਡ ਚ ਪਾਉਂਦੇ ਐਕਚੁਅਲੀ ਦਲਵੀਰ ਇਸ ਕਰਕੇ ਵੀ ਹੋ ਸਕਦਾ ਬਿਕਾਜ਼ ਜਿਹੜੇ ਕਈ ਵਾਰੀ ਜਿਹੜੇ ਪੇਰੈਂਟਸ ਹੁੰਦੇ ਆ ਹਾਂਜੀ ਤੁਸੀਂ ਉਹਨਾਂ ਵਾਸਤੇ ਚੋਇਸਿਸ ਬਣਾਉਣੇ ਐਵਰੀ ਟਾਈਮ ਉਹਨਾਂ ਨੂੰ ਤੁਸੀਂ ਦੱਸਦੇ ਕਿੱਦਾਂ ਕਰਨਾ ਆਹ ਸਬਜੈਕਟ ਲੈਣਾ ਉਹ ਲੈਣਾ ਜਾਂ ਬਚਪਨ ਤੋਂ ਤੁਸੀਂ ਦੱਸਦੇ ਆ ਤੁਸੀਂ ਆਹ ਨਹੀਂ ਕਰ ਸਕਦੇ ਇਹ ਨਹੀਂ ਕਰ ਸਕਦੇ ਤਾਂ ਤੁਸੀਂ ਉਹਨਾਂ ਨੇ ਇੰਡੀਪੈਂਡੈਂਟ ਨਹੀਂ ਹੋਣ ਦਿੰਦੇ ਤੁਸੀਂ ਉਹਨਾਂ ਨੇ ਚੋਇਸਿਸ ਲੈਣ ਦਿੰਦੇ ਵਾਟਸ ਰੋਂਗ ਐਂਡ ਰਾਈਟ ਮੇਕ देयर ਓਨ ਚੋਇਸਿਸ ਇੱਥੇ ਵੀ ਆਪਾਂ ਮੈਂ ਕਹਿੰਦੀ ਮਾਰ ਨਹੀਂ ਕਰਦੇ ਮਨਜੀਤ ਇਹ ਵੀ ਆ ਕਰਕੇ ਜਿੱਦਾਂ ਇੰਟਰਨਲਾਈਜ਼ ਆਪਾਂ ਇਹ ਵੀ ਕਰ ਦਿੰਦੇ ਆ ਕਿ ਵੀ ਇਹ ਵੀ ਕਹਿੰਦੇ ਜੀ ਇਹ ਮਾੜੀ ਯੂਨੀਵਰਸਿਟੀ ਆ ਚੰਗੀ ਯੂਨੀਵਰਸਿਟੀ ਆ ਤੇ ਇੱਕ ਇਹ ਵੀ ਹੋ ਜਾਂਦਾ ਕਿ ਵੀ ਇਹ ਸਬਜੈਕਟ ਨਕਮਾ ਸਬਜੈਕਟ ਹੈ ਤੁਹਾਡੇ ਵਾਸਤੇ ਨਹੀਂ ਠੀਕ ਹੈ ਸੋ ਅਸੀਂ ਇਹ ਵੀ ਕਈ ਵਾਰੀ ਬੱਚੇ ਤੇ ਪ੍ਰੈਸ਼ਰ ਪਾ ਦਿੰਦੇ ਐਂਡ ਆਫ ਯੂਨੀਵਰਸਿਟੀ ਰੋਂਗ ਕੋਰਸਸ ਕਈ ਵਾਰੀ ਉਹਨਾਂ ਨੇ ਯੂਨੀਵਰਸਿਟੀ I think ਸਾਡੀ ਕੌਮ ਚ ਥੋੜੀ ਜਿਹੀ ਭੇਡ ਚਾਲ ਆ ਕਿਉਂਕਿ ਇੱਕ ਤੋਂ ਸੁਣਿਆ ਉਹ ਐਸੀ ਯੂਨੀਵਰਸਿਟੀ ਗਏ ਉਹ ਡਾਕਟਰ ਬਣ ਗਏ ਅਸੀਂ ਸੋਚਿਆ ਉੱਥੇ ਜਾਣਾ ਤੁਸੀਂ ਪਰ ਉਹਦੇ ਕੋ ਪੁੱਛਿਆ ਵੀ ਨਹੀਂ ਜਾਂਦਾ ਬੱਚੇ ਤੋਂ ਵੀ ਤੂੰ ਕੀ ਚਾਹਨਾ ਤੂੰ ਕੀ ਬਣਨਾ ਚਾਹ which direction do you want to go which university do you ਉਹਨਾਂ ਚੋਇਸਿਸ ਜਦੋਂ ਆਪਾਂ ਜਾਣਨੇ ਗੋਰਿਆਂ ਵਿੱਚ ਫਿਰ ਅਸੀਂ ਕਿੱਦਾਂ ਉਹਨਾਂ ਨੂੰ ਫੇਸ ਕਰ ਸਕਦੇ ਕਿਉਂਕਿ ਸਾਨੂੰ ਸਿਖਾਇਆ ਹੀ ਨਹੀਂ ਗਿਆ ਬਚਪਨ ਤੋਂ to be independent to think for yourself independently ਆਪਣੇ ਬੱਚਿਆਂ ਨੂੰ ਤੁਸੀਂ ਆਪਣੇ ਆਪ ਸੋਚਣ ਲਈ ਤਾਂ encourage ਕਰ ਸਕਦੇ ਜੇ ਤੁਸੀਂ ਉਹਨਾਂ ਤੇ ਭਰੋਸਾ ਕਰਦੇ it's a two-way relationship isn't it ਹਾਂਜੀ but the parents their aspirations sometimes takes over ਕਿ ਬੱਚਿਆਂ ਦੇ ਐਸਪੀਰੇਸ਼ਨਸ ਨਹੀਂ ਸੁਣਦੇ ਹਾਂਜੀ ਉਹ ਪਤਾ ਕਿ ਪੇਰੈਂਟਸ ਦੇ ਐਕਸਪੈਕਟੇਸ਼ਨਸ ਹੁੰਦੇ ਹਰੇਕ ਪੇਰੈਂਟਸ ਦੇ ਐਕਸਪੈਕਟੇਸ਼ਨਸ ਹੁੰਦੇ ਆ ਹੁੰਦਾ ਕੁੜੀ ਤਰੱਕੀ ਕਰਦੀ ਹੈ ਉਹਦਾ ਮੁੰਡਾ ਕੰਪੀਟੀਸ਼ਨ ਹੋ ਜਾਂਦਾ ਹੈ ਸਟੇਟਸ ਪਰ ਐਂਡ ਐਕਚੁਅਲੀ ਕਿਹੜਾ ਕਲਾਸ and her status that is a big problem as well amongst our community ਮੈਂ ਤੁਹਾਨੂੰ ਇੱਥੇ ਆਉਣਾ ਚਾਹੁੰਦੀ ਜਿਹੜੀ ਸਟੇਟਸ ਦੀ ਗੱਲ ਕਰਦੇ ਆ ਪੜ੍ਹੇ ਲਿਖਿਆ ਤਾਂ ਥੋੜਾ ਘੱਟ ਭਰਿਆ ਇਹ ਵੀ ਪ੍ਰੋਬਲਮ ਆ ਕਹਿੰਦੇ ਉਹਨੂੰ ਉਹ ਤਾਂ ਬੁੱਧੂ ਹੀ ਆ ਸਾਡੀ ਕੁੜੀ ਤਾਂ ਬੜੀ ਬ੍ਰੇਨੀ ਆ ਜਾਂ ਜਾਣਦੀ ਬਹੁਤ ਕੁਝ ਯੂਨੀਵਰਸਿਟੀ ਗਈ ਆ ਤੁਸੀਂ ਇਹਦੇ ਬਾਰੇ ਕੀ ਕਹਿੰਦੇ ਆ ਅੱਗੇ ਜਦੋਂ ਨਾ ਰਿਸ਼ਤੇ ਹੁੰਦੇ ਸੀ ਵਿਚੋਲੇ ਰਿਸ਼ਤੇ ਕਰਦੇ ਸੀ ਫੈਮਿਲੀਜ਼ ਦਾ ਮੈਚ ਦੇਖਦੇ ਹੁੰਦੇ ਸੀ ਕਿ ਨਹੀਂ ਫੈਮਿਲੀ ਦਾ ਮੈਚ ਦੇਖਣਾ ਘਰ-ਬਾਰ ਦੇਖਣਾ ਪੜ੍ਹਾਈ ਨਹੀਂ ਕੋਈ ਵੀ ਦੇਖਦਾ ਸੀ ਪਰ ਅੱਜ ਕੱਲ ਹੁਣ ਤੁਸੀਂ ਜੇ ਰਿਸ਼ਤਾ ਕਰਨਾ ਪੇਰੈਂਟਸ ਕਹਿ ਦਿੰਦੇ ਹਾਂ ਮੇਰੀ ਬੇਟੀ ਇੰਨੀ ਪੜ੍ਹੀ ਆ ਇੰਨਾ ਹੀ ਪੜ੍ਹਿਆ ਜੇ ਜ਼ਿਆਦਾ ਪੜ੍ਹਿਆ ਹੋਵੇ ਹਨਾ ਇਹ ਡਿਗਰੀ ਕੀ it's like a new form of caste system it is it's a new kind of caste I mean ਉਹੀ ਗੱਲ ਉੱਥੇ ਆ ਗਈ ਅਸੀਂ ਅਜੇ ਸਾਡੇ ਗੁਰੂਆਂ ਨੇ ਕਿਹਾ ਵੀ ਤੁਸੀਂ ਜਾਤ ਪਾਤ ਨਹੀਂ ਮੰਨਣੀ ਹਾਂਜੀ ਅਸੀਂ ਕਹਿੰਦੇ ਅਸੀਂ ਜਾਤ ਪਾਤ ਨਹੀਂ ਮੰਨਦੇ ਉਹ ਮੰਨਦੇ ਵੀ ਆ ਪਰ ਰੇਸਿਜ਼ਮ ਸਾਡੇ ਵਿੱਚ ਆ ਪਾਕਿਸਤਾਨੀਆਂ ਦੇ ਬਾਰੇ ਜਾਂ ਹਿੰਦੂਆਂ ਦੇ ਬਾਰੇ ਜਾਂ ਸਿੱਖਾਂ ਦੇ ਰੰਗਾਂ ਤੇ so you know ਕਈ ਵਾਰੀ ਕਹਿੰਦੇ we have to also work on ourselves as well as a community and that's really important internal issues but I think in this country racism is mostly predominantly white against black because that's where the power that's is the power that's the where the power structure ਹਾਂਜੀ prejudice ਕਿਹੜੇ ਆਪਣਾ ਆ ਉਹ prejudice ਆ ਹਨਾ ਉਹ bias ਆ ਪਰ ਕਿਹੜਾ discrimination ਆ ਉਹ action ਹੋ ਜਾਂਦਾ ਉੱਥੇ ਕਿਦਾਂ ਉਹ ਕਿਹੜਾ action ਤੁਹਾਨੂੰ ਕਿਦਾਂ ਲਿਮਿਟ ਕਰ ਸਕਦਾ ਤੁਹਾਡੀ opportunities so all white people ਕੋ power ਹੈ ਇਸ ਕੰਟਰੀ ਚ you know okay, we've got about 10 minutes. We are running late today. I mean, you established Sikhs in academia. And I know that, you know, obviously it's a brief cover idea, but this is one of the reasons why you established that. Just say a bit about that as well, because I'm sure some of our parents would want to know about what kind of support they might be able to get. Well, one of the things that we observed in terms of developing the network was ਬਹੁਤ ਸਾਰੇ ਸਾਡੇ academic ਜਿਹੜੇ ਯੂਨੀਵਰਸਿਟੀਆਂ ਚ ਪੜ੍ਹਦੇ ਚਾਹੇ ਉਹ ਸਾਡੇ ਸਟੂਡੈਂਟ ਆ ਪੋਸਟ ਗ੍ਰੈਡ ਸਟੱਡੀ ਕਰਦੇ ਜਾਂ ਪੜਾਉਣ ਵਾਲੇ ਆ so people like myself and Delvia ਉਹਨਾਂ ਦਾ ਉਹ ਜਿਹੜਾ ਜਰਨੀ ਰਿਹਾ ਯੂਨੀਵਰਸਿਟੀ ਚ ਪੜਾਉਣ ਦਾ ਪੜ੍ਹਨ ਦਾ ਉਹ ਕੱਲਿਆਂ ਉਹਨਾਂ ਨੇ isolated ਹੋ ਜਾਂਦੇ ਆ yes nomadic so it's very foreign ਕੋਈ ਰੋਲ ਮਾਡਲ ਨਹੀਂ ਹੁੰਦਾ ਕਿਸੇ ਨਾਲ ਤੁਸੀਂ ਗੱਲਬਾਤ ਕਰਨੀ
ਤੁਸੀਂ ਸਲਾਹ ਕਰਨੀ ਉਹਦੀ ਕੋਈ ਓਪਰਚ्युनिटी ਨਹੀਂ ਹੁੰਦੀ ਸੋ ਉਹਦੀ ਮਤਲਬ ਇੱਕ ਨੀ ਸਮਝ ਲਓ ਇਸ basis that we can support, empower and mentor those who are students but those who are also in an academic career. We've got another call, so let's take the next call and then we'll get ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਭਾਜੀ, ਮੈਂ ਤੁਹਾਡਾ ਪ੍ਰੋਗਰਾਮ ਸੁਣ ਰਿਹਾ ਜੀ, ਬਹੁਤ ਨਾਈਸ ਆ। ਹਾਂਜੀ ਕੌਣ ਭਾਜੀ, ਆਪਣਾ ਨਾਮ ਦੱਸੋ, ਕਿੱਥੋਂ ਕਰਦੇ? ਮੇਰਾ ਨਾਮ ਜੀ ਕੁਲਵਿੰਦਰ ਸਿੰਘ ਆ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਸਾਰਾ ਸਮਾਂ ਇੰਨਾ ਹੈ ਨਹੀਂ, ਪਰ ਤੁਸੀਂ ਆਪਣਾ ਖਿਆਲ ਦਿਓ। ਨਹੀਂ, ਮੈਂ ਤੁਹਾਨੂੰ ਇੱਕੋ ਗੱਲ ਦੱਸਣਾ, ਜ਼ਿਆਦਾ ਮੈਂ ਟਾਈਮ ਥੋੜਾ ਲੈਣਾ। ਹਾਂਜੀ ਜੇ ਤੁਸੀਂ ਰਜਿਸਟਰੀ ਜਾਂ ਕੋਈ ਵੀ ਗੱਲ ਕਰਦੇ ਆ ਨਾ, ਇਹ ਤੁਹਾਡੀ ਗੱਲ ਮੈਂ ਸੁਣ ਬੜੇ ਮੈਂ ਜਿੱਦਾਂ ਬੱਸਾਂ 'ਚ ਕੰਮ ਕਰਦਾ ਹਾਂ। ਹਾਂਜੀ ਜੀ ਜੀ। ਤੇ ਮੈਂ ਗੋਰਾ ਹੀ ਕੰਮ ਕੀਤਾ। ਠੀਕ ਹੈ। ਇੱਕ ਗੋਰਾ ਜਿਹੜਾ ਆਪਣੇ ਲੋਕਾਂ ਦੇ ਵਿੱਚੋਂ ਉੱਥੋਂ ਹਟ ਕੇ ਸਾਡੀ ਕੰਪਨੀ 'ਚ ਆ ਗਿਆ। ਅੱਛਾ। ਤੇ ਮੈਂ ਉੱਥੇ ਇਕੱਲਾ ਹੀ ਕੰਮ ਕਰਦਾ ਸੀਗਾ। ਹਾਂਜੀ। ਤੇ ਗੋਰਾ ਦੂਰੇ ਮੈਨੂੰ ਕਹਿੰਦਾ ਇੰਗਲਿਸ਼ ਕਹਿੰਦਾ ਤੈਨੂੰ ਲੌਂਗ ਡਿਊਟੀ ਚਾਹੀਦੀ ਆ। ਮੈਂ ਉਹਨੂੰ ਪੈ ਗਿਆ। ਅੱਛਾ। ਮੈਂ ਕਿਹਾ ਤੂੰ ਮੈਨੂੰ ਕਿਉਂ ਪੁੱਛਿਆ? ਮੈਂ ਕਿਹਾ ਕੀ ਮਤਲਬ ਕੀ ਤੇਰਾ ਗੱਲ ਕਰਨ ਦਾ? ਗੋਰੇ ਦਾ ਮੂੰਹ ਜਿਹਾ ਉੱਡ ਗਿਆ। ਮੈਂ ਕਿਹਾ ਜੇ ਤੇਰਾ 30-40 ਘੰਟਾ ਸੱਤ ਲਓ, ਮੈਂ ਕਿਹਾ ਮੇਰਾ ਵੀ ਸੱਤ ਸਕਦਾ ਆ। ਮੈਂ ਕਿਹਾ ਮੈਨੂੰ ਇੰਨੀ ਭੁੱਖ ਨਹੀਂ ਜਿੰਨੀ ਤੂੰ ਸੋਚਦਾ। ਠੀਕ ਹੈ। ਕਈ ਵਾਰੀ ਅਸੀਂ ਆਪ ਹੀ ਜਦੋਂ ਉੱਥੇ ਦੇ ਕੰਮਾਂ ਦੇ ਮਤਲਬ ਹਰੇਕ ਚੀਜ਼ ਲਈ ਤਾਲੇ ਮਾਰੀ ਜਾਂਦੇ 24 ਘੰਟੇ। ਹਾਂ ਬਿਲਕੁਲ, ਉਹ ਵੀ ਤੁਹਾਡੇ ਤੇ ਇਫੈਕਟ ਪਾਉਂਦੀ ਚੀਜ਼ਾਂ। ਨਹੀਂ ਬਿਲਕੁਲ ਵੀਰ ਜੀ, ਤੁਹਾਡਾ ਪੁਆਇੰਟ ਬਹੁਤ ਵਧੀਆ। ਤੁਹਾਡੀ ਲਾਈਨ ਹੀ ਨਹੀਂ ਕਲੀਅਰ ਨਹੀਂ, ਪਰ ਧੰਨਵਾਦ ਤੁਸੀਂ ਕਾਲ ਕੀਤੀ ਆ। ਇਹ ਵੀਰ ਨੇ ਬਹੁਤ ਹੀ ਵਧੀਆ ਗੱਲ ਕੀਤੀ, ਕਹਿੰਦੇ ਵੀ ਕਿ ਵੀ ਆਪਾਂ ਨੂੰ ਵੀ ਹੌਸਲਾ ਕਰਨਾ ਪੈਂਦਾ। ਇੱਕ there is an accusation towards maybe those people who talk about racism in education. It's called what's it called? People gaslighting or chip on your shoulder, chip on your shoulder. Yeah. So what do you say to this argument that you have to? It's a wild world out there. Yeah. You have to learn to cope with these things. Face these issues and stop being this kind of woke culture. What do you say to that? You're just over exaggerating things. He said he took him on. He had this God, I was acting tough, and he said, who are you? Should we be training our youth to challenge like that? I think we should challenge it, but I think there's an element of But diplomacy doesn't always work. ਕਈ ਵਾਰੀ ਉਹ ਡੰਡਾ ਵੀ ਚੱਕਣਾ ਪੈਂਦਾ ਕਿ ਨਹੀਂ ਦਲਵੀਰ? ਪੰਜਾਬੀਆਂ ਦਾ ਜਿਹੜਾ ਕਹਾਵਤ ਹੈ। I think a response, challenging I think is important, and I've experienced it as well, because if we stay quiet then we're complicit and we allow it to carry on. So you have to challenge it, but it has to be done in an educated and smart way, not in a violent way. Hanji. So one way I think to challenge it is, it's not always possible, but it works, is to find a white ally. Allyship, and I think Baji, you may have written about that as well. If you can find somebody, a white person who understands not a white saviour. No, not a white saviour. We don't want the colonial kind of thing again, we'll but we do. you. No. But it's important so that they understand, so you don't feel that you're doing it just because you're a person of colour and you've got a chip on your shoulder. You're just playing the race card for the sake of it, being a troublemaker, because that's what happens. You get labelled as a troublemaker. And I think it's important not to ignore it. We shouldn't. We have the right to a fair system. See, when we avoid these things, we suffer in silence, and it affects not just yourself, but the family dynamic. And it's not very healthy. Yeah, it affects your mental health. With students, it affects their cognitive development, which has serious consequences for their studies, and that's why it affects their grades. Nim, we are coming to the end of the show, but I just want us to turn the attention to the community now a bit. What can ਜਿੱਦਾਂ ਹੁਣ ਸਾਡੇ ਗੁਰਦੁਆਰੇ ਆ, ਹੋਰ ਵੀ ਆਰਗੇਨਾਈਜੇਸ਼ਨਸ ਹੈਗੀਆਂ, you've got now professional organization. ਚਲੋ ਤੁਹਾਡਾ ਤਾਂ ਕਲੀਅਰ ਹੈ ਤੁਸੀਂ ਕੀ ਕਰਨਾ, but what can the ਗੁਰਦੁਆras do? What can the community do to address some of these issues? I think ਪਹਿਲੀ ਗੱਲ ਆਪਣੀ ਜਿਹੜੀ ਯੁਵਾ ਪੀੜ੍ਹੀ ਆ ਉਹਦੀ ਇਨਵੋਲਵਮੈਂਟ ਵਧਾਓ ਗੁਰਦੁਆਰਿਆਂ ਵਿੱਚ, ਉਹਨਾਂ ਨੂੰ ਐਕਸਕਲੂਡ ਨਾ ਕਰੋ। ਉਹਨਾਂ ਦੇ ਆਉਣ ਜਾਣ ਦਾ ਜਿਹੜੀਆਂ ਅਸੀਂ ਡਿਸਕਸ਼ਨ ਕਰਦੇ ਕਮੇਟੀ, ਉਹਨਾਂ ਨੂੰ ਇਨਵੋਲਵ ਕਰੋ, ਉਹਨਾਂ ਦੀ ਰਾਏ ਲਵੋ, ਉਹਨਾਂ ਤੋਂ ਸਵਾਲ ਲਓ, ਪੁੱਛੋ ਸਾਨੂੰ ਕੀ ਕਰਨਾ ਚਾਹੀਦਾ। ਜੇ ਅਸੀਂ
you know, ਜੇ ਅਸੀਂ ਉਹਨਾਂ ਨੂੰ ਇਨਵੋਲਵ ਕਰਨਾ ਤਾਂ ਅਸੀਂ ਕਹਿੰਦੇ ਵੀ ਅੱਗੋਂ ਅਸੀਂ ਇਵੋਲਵ ਕਰਨਾ ਡਿਵੈਲਪ ਕਰਨਾ ਆ ਚੀਜ਼ਾਂ ਨੂੰ ਅਸੀਂ ਚੈਲੰਜ ਕਰਨਾ we have to involve our younger generation we need to hear from them involve them, but also one thing I was thinking, you know, like and I teach at Warwick University, and a lot of the students there, they come from quite elite backgrounds, but they know how to debate. Yeah. They've been trained to debate. Should we be This doing is that? the thing. Absolutely. You're training young people to debate Absolutely. in the Gurdwaras. Should we do that? Yeah, I think why not? You know, they have a right to, and you know, ask questions. Yeah. Asking questions, and you know, it's really important that our youngsters can inform our elders, and it's a two-way. Elders can inform our youngsters about But how can they things. be trained to debate? That's the question. I mean, most of the Gurdwaras have Gurmukh camps, summer camps. That's a great forum for something Kids like love this. debates, don't They they? love it, yeah, they they love That's do. a really Yeah. great learning as well. Role playing. It's a learning and- method. Yeah. Hanji. I think in those spaces ਹੁਣ ਜਿੱਦਾਂ ਗੁਰਮਤ ਕੈਂਪ ਹੋ ਗਿਆ ਉਹਨਾਂ ਦੇ ਵਿੱਚ ਸਪੇਸ ਕ੍ਰੀਏਟ ਕਰੋ where you can bring people But that's what Gurdwaras are for. exactly Yes. who can Debating deliver and discussing workshops and- who can encourage them to think critically Yeah. what does this mean Yeah. for you in the Western world There you are. And ਆਪਣੇ ਬਹੁਤ ਘੱਟ critically think ਕਰਦੇ if you think about So it. if any Gurdwara committee people or Sangat members are watching, है ना, just देख रहे हैं, why don't you have a debating society in your Gurdwara? Yeah. ਗੁਰੂ ਨਾਨਕ ਪਾਤਸ਼ਾਹ ਨੇ ਤਾਂ ਗੋਸ਼ਟੀਆਂ ਕੀਤੀਆਂ ਸੀਗੀਆਂ, ਜੀ। ਜਿੱਥੇ ਵੀ ਗਏ ਸੀ ਉਹਨਾਂ ਨੇ ਗੋਸ਼ਟੀਆਂ ਕੀਤੀਆਂ ਸੀ। ਠੀਕ ਹੈ, ਆਪਾਂ ਇੱਕ ਤਾਂ ਹੁੰਦੀ ਹੈ ਡਿਬੇਟ ਵੀ ਤੁਸੀਂ ਕਿਸ ਨੂੰ ਹਰਾਉਣਾ, ਅਸੀਂ ਹਰਾਉਣਾ ਨਹੀਂ ਕਿਸੇ ਨੂੰ। Exchange, but we exchange. want to learn how to make reasoned arguments and respond. And that's a fantastic training actually to go into. In fact, that's probably the most important skill that you need to go into higher education is critical Absolutely. thinking skills. It is. It is, you know, asking questions. Although, again, that's not in our culture often, you know, to ask See, when they questions more the is- elders. Well, it should be, It because should that's what our be. gurus I taught think us. Exactly. Believe करना। Nowadays Exactly. kids are doing that But- actually. yeah, 100. ਕਈ ਵਾਰੀ ਮੈਂ Yeah. ਦੇਖਦਾ ਆਪਾਂ ਜੇ ਗੁਰਦੁਆਰੇ ਆਮ ਚੱਲ ਜੇ ਇਟਸ ਲੋਟ ਪੈਸਿਵਿਟੀ ਦਾ ਕੋਈ ਕਥਾਵਾਚ ਹੈਗਾ ਜੋ ਸਟੇਜ ਸੈਕਟਰੀ ਉਹ ਦੱਬ ਕੇ ਮਾਰਦੇ ਸੰਗਤਾਂ Yeah, ਨੂੰ they just ਸੰਗਤਾਂ take- ਗਾਣਾ ਖਾ ਕੇ ਤਾਂ they ਘਰ just ਚੱਲ ਜਾਂਦੇ ਆ ਜਿਹਦਾ ਕੀ ਪਤਾ ਉਹ ਗਲਤੀ ਗੁਰਬਾਣੀ ਦਾ ਪ੍ਰਚਾਰ ਕਰੀ ਜਾਂਦੇ just nodding and they think that's right but they're not questioning and that's where we go ਮੈਂ wrong ਜਿਹੜੇ as well, ਪ੍ਰਚਾਰਕ yeah. ਵੀ ਹੋ ਸਕਦਾ ਸਾਡੇ ਪ੍ਰਚਾਰਕ ਵੀ ਦੇਖਦੇ ਆ ਜੇ ਗ੍ਰੰਥੀ ਵੀ ਤੁਸੀਂ ਜਦੋਂ ਗੁਰਦੁਆਰੇ ਕਥਾ ਕਰਦੇ ਆ ਠੀਕ ਹੈ ਕਥਾ ਕਰੋ ਤੇ ਘੰਟੇ ਦੀ ਫਿਰ ਤੁਸੀਂ ਕਹੋ ਭਾਈ ਅੱਧੇ ਘੰਟੇ ਲਈ ਹੁਣ ਆਪਾਂ ਗੋਸ਼ਤੀ ਕਰੀਏ। ਕਰ ਲਈਏ ਤਾਂ ਇਹਦੇ Dialogue ਹੀ- ਇਹ ਕੋਈ ਬੇਅਦਬੀ ਤਾਂ ਕਹਿੰਦੇ ਹੈ ਸਾਨੂੰ ਨਹੀਂ ਥ੍ਰੈਟ ਨਹੀਂ ਹੋਣਾ ਚਾਹੀਦਾ ਜਿਹੜਾ ਕਥਾਵਾਜ ਆ ਜਦੋਂ ਕੋਈ ਆਡੀਅנס ਵਿੱਚ ਤਾਂ ਮੈਂ ਕੁਐਸਚਨ ਪਾਉਂਦਾ ਜਾਂ ਸਵਾਲ ਕਰਦਾ there's nothing wrong A with lot that. more youngsters would go to the Gurdwara if they knew there was some debating there. I think the other thing that we need to encourage is ਜਿਹੜੇ ਮਾਂ-ਬਾਪ ਆ ਸਾਡੇ ਬੱਚਿਆਂ ਦੇ ਜੇ ਤੁਹਾਡੇ ਬੱਚੇ ਸੰਗਦੇ ਆ ਜਾਂ ਉਹ ਕੌਨਫੀਡੈਂਟ ਤੁਸੀਂ ਉਹਨਾਂ ਦੇ ਹੱਕ ਲਈ ਤੁਸੀਂ ਨਾਲ ਬੈਠੋ ਉਹਨਾਂ ਨਾਲ ਆਵੋ ਤੁਸੀਂ ਆਪਣੇ ਗੁਰਦੁਆਰਿਆਂ ਸਾਹਿਬ ਨੂੰ ਪੁੱਛੋ ਸਵਾਲ ਕਰੋ ਵੀ ਸਾਡੇ Yeah. ਬੱਚਿਆਂ ਨੂੰ ਆਹ ਤਕਲੀਫ ਆਉਂਦੀ ਜਾਂ ਉਹਨਾਂ ਨੂੰ ਇਸ ਚੀਜ਼ ਦੀ ਸਿੱਖਿਆ ਚਾਹੀਦੀ ਤੁਸੀਂ Yeah. ਕੀ ਕਰ ਸਕਦੇ ਸਾਡੇ ਲਈ ਜਾਂ ਮਾਂ-ਬਾਪ ਆਪਣੇ ਬੱਚੇ ਨਾਲ ਡਿਬੇਟ ਕਰਿਆ ਕਰੋ nothing ਉੱਥੇ knowledge Well, it बढ़ती should be है like that, अपनी really. knowledge बढ़ती in your है house did you have debates with yeah I mean my youngest daughter she That's the way loved a forward. good We had too much yeah debating. that's how to learn your children Hanji, otherwise Hanji. I used to have that when I yeah, we used to do It's that all the very time. I used to go to the Stimulating. university all day Hanji. and then the kid would say, we want to debate with your dad. I said, look, I've just been But debating. it's we always did from childhood. Hanji. ਬੱਚਿਆਂ ਨਾਲ ਨਾ we'll sit on the table, have a discussion, Yeah. open discussion, no Hanji. shyness Yeah. there. But you it's know? okay to have different positions, Of course different it is, perspectives, and that's what makes it rich learning, Exactly. Hannah. Yeah. That as long as you can kind of justify your argument, and that's what we say to students. ਉਹਨਾਂ ਦੀ confidence ਉੱਤੋਂ ਵੱਧਦੀ ਫਿਰ ਹਾਂਜੀ। ਬੱਚੇ ਦੀ ਜਿੱਦਾਂ ਬਿਲਕੁਲ। ਹੁਣ ਜਦੋਂ ਸਾਡੇ ਚ ਮੇਰੀ ਪੀੜ੍ਹੀ ਦਾ ਕਨਸੈਪਟ ਆ ਨਾ ਸ਼ਾਸਤਰ ਦਾ ਸ਼ਸਤਰ ਹੁੰਦਾ ਵੈਪਨਸ Yeah. ਉਹ ਵੀ ਗੱਤਕਾ ਤੁਸੀਂ ਸਿੱਖਦੇ ਆ ਯੂ ਬਿਕਮ ਬੈਟਰ ਐਟ ਇਟ ਸ਼ਾਸਤਰ ਹੁੰਦਾ ਹੈ ਗਿਆਨ ਨੌਲੇਜ ਪਰ ਗਿਆਨ ਵੀ ਤੁਹਾਨੂੰ ਯੂ ਕੈਨ ਗੈਟ ਸ਼ਾਰਪਰ ਵੀ ਨੀਡ ਟੂ ਡੂ Yeah. ਦੈਟ ਮੈਂ ਕਈ ਵਾਰੀ ਦੇਖਦਾ ਹੁੰਦਾ ਵੀ ਜਿਹੜੇ ਜੂਇਸ਼ ਆ ਨਾ ਲੋਕ ਉਹਨਾਂ ਦੇ ਵਿੱਚ ਇਹ ਸਕਿੱਲ ਹੈਗੀ ਆ ਯੂ نو ਆਈ ਮੀਨ ਆਈ ਰੈਅਰਲੀ ਸੀ ਅ ਜੂਇਸ਼ ਪਰਸਨ defeated in an argument. Yeah. And that's no racist kind of comment. I think that they've learned because of the Holocaust, I think, because of the oppression they faced, they learned that Shoti Kaumya, maybe the only way that they can really have power is by using the power of the brain. Yeah. And that's hardly been moka yaga hona. Yeah, it's important to defend your identity, and if you I can mean, Bloom defend report, that was a good example Yeah, where that was a big Damag de naal ho jitte hai, na? Yeah. And you know, Panji was on that one. So ਅੱਜ ਦੇ ਯੁੱਗ ਦੇ ਵਿੱਚ ਦਿਮਾਗ ਦੀ ਲੜਾਈ ਆ
ਤੁਸੀਂ ਬਚਪਨ ਤੋਂ ਆਪਣੇ ਬੱਚਿਆਂ ਦਾ ਦਿਮਾਗ ਚੁਸਤ ਕਰੋ। ਹਾਂਜੀ ਪਰ ਅਸੀਂ ਦੱਬ ਕੇ ਮਾਰ ਕੇ ਗਾਲਾਂ ਕੱਢ ਕੇ ਛਿੱਤਰ ਮਾਰ ਕੇ ਤਾਂ ਉਹ ਜਿਹੜੇ ਚੁਸਤ ਵੀ ਉਹ ਵੀ ਉਹਨੂੰ ਉਹਨਾਂ ਨੂੰ ਬਹੁਤ ਵੀ ਸੁਸਤ ਕਰ ਸੁਸਤ ਦਿੰਦੇ ਕਰ ਆ। We ਦਿੰਦੇ think a passive child is a good child. ਅਸੀਂ ਕਹਿੰਦੇ ਖਰੇ ਉਹਨਾਂ ਨੂੰ ਦਿਮਾਗ ਉਹਨਾਂ ਦੇ ਖਰੇ ਚੁਸਤ ਕਰਦੇ ਦਿਮਾਗ ਮਾਰ ਦਿੰਦੇ ਉਹਨਾਂ ਦਾ। ਜਿਹੜਾ ਬੱਚਾ ਕਿਉਂ ਦਾ ਸਵਾਲ ਕਰਦਾ ਮੈਂ ਕਹਿੰਦੀ ਉਸ ਤੋਂ ਵਧੀਆ ਹੋਰ ਕੋਈ ਹੋ ਨਹੀਂ ਸਕਦਾ। Exactly. encouragement ਉਹ that's critical। ਔਰ ਜੇ ਬੱਚਾ ਕਿਉਂ ਨਹੀਂ ਕਰਦਾ ਤਾਂ ਤੁਹਾਨੂੰ ਫਿਕਰ ਹੋਣਾ ਚਾਹੀਦਾ ਵੀ ਬਿਲਕੁਲ। ਅਸੀਂ ਸਹੀ ਨਹੀਂ Why we going wrong? Yeah. Yeah, absolutely. It's important to promote that activism in children from a very young age, so they recognise what is wrong and challenge that. Exactly. Absolutely. ਹਾਂਜੀ I mean, we can go on, but sort of somehow काफी limited. Yeah. Just last, any concluding comments, maybe Any particularly final- to parents who might any be message you want anxious to- about their children going to university in September. You know, this is the time. I mean, I'm sure you had that same. We had the same anxiety. Yeah, we did, especially if your children, because both two of my children, my daughters, went to study away from home. Yeah. So they went to study in London. And so you don't see them all the time, and they come home at the weekends. And That's of course, right, you know, you are anxious. ਆਪਾਂ ਨੂੰ ਫਿਕਰ ਹੁੰਦਾ ਹੀ ਹੁੰਦਾ ਆ ਬੱਚੇ ਦਾ, ਕਿ ਬੱਚੇ ਕਿੱਦਾਂ ਉਹਨਾਂ ਦਾ ਠੀਕ-ਠਾਕ ਐਕਸਪੀਰੀਅੰਸ ਹੋਣ, ਆ। yeah. ਸੋ ਆਈ ਥਿੰਕ ਕਿ ਆਪਣੇ ਬੱਚਿਆਂ ਨਾਲ ਤੁਸੀਂ ਕਨੈਕਟ ਹੋਵੋ ਜਸਟ ਬਿਕਾਜ਼ ਉਹ ਯੂਨੀਵਰਸਿਟੀ ਗਏ ਆ। That doesn't mean you just ਕਿ ਤੁਸੀਂ leave them. ਇਦਾਂ ਨਾ ਸੋਚੋ ਕਿ ਉਹ ਬੱਚੇ ਨਹੀਂ ਗਏ ਹੁਣ ਉਹਨਾਂ ਨੇ ਯੂਨੀਵਰਸਿਟੀ ਹੈਗਾ ਐਡਲਟਸ ਲਈ that be fine. Be proactive ਮੈਂ ਕਹੂੰਗੀ ਕਿ you know keep on having a dialogue with them. ਉਹਨਾਂ ਨੂੰ ਪੁੱਛੋ ਕਿ ਕਿੱਦਾਂ ਤੁਹਾਡੀ ਪੜ੍ਹਾਈ ਚੱਲਦੀ ਆ, ਤੁਹਾਨੂੰ ਕਿੱਦਾਂ ਟ੍ਰੀਟ ਕਰਦੇ ਆ, ਕਿ ਕੀ ਤੁਹਾਡੇ ਐਕਸਪੈਕਟੇਸ਼ਨਸ ਆ। So you know that's really important because That's so a good parenting. the ਬੱਚੇ can Yeah, be it's healthy. you know open and share if they're having any challenges at university. Yeah. Name any final. I would just thoughts. add to that is ਆਪਣੇ ਬੱਚਿਆਂ ਨੂੰ ਹੱਲਾਸ਼ੇਰੀ ਦਿਓ to progress। Yeah. ਉਹਨਾਂ ਦਾ confidence ਜਿੱਤੋ, ਉਹਨਾਂ ਦੀ ਪੜ੍ਹਾਈ 'ਚ ਉਹਨਾਂ ਦੇ ਜੋ ਉਹਨਾਂ ਨੂੰ ਸੰਘਰਸ਼ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਦਾ ਹਿੱਸਾ ਬਣੋ। Be their allies Yeah, that's it. and be their mentors। Absolutely. ਮੈਨੂੰ ਨਿੰਮ ਛੋਟੀ ਉਮਰ ਦੇ ਆ ਮੈਨੂੰ ਪੰਜਾਬੀ ਤੁਹਾਡੀ ਬਹੁਤ ਪਸੰਦ ਹੈ ਬਹੁਤ ਕਲੀਅਰ ਤੁਸੀਂ ਦਿਲਾ ਸਪੀਕਸ ਵੈਰੀ ਨਾਈਸ Thank you. ਭੈਣ ਜੀ ਤਾਂ ਕਰਦੇ ਕਰਦੇ ਪਰ ਲਾਈਕ ਯੂ ਨੋ ਆਮ ਵੈਰੀ ਇੰਪ੍ਰੈਸਡ ਵਿਦ Yeah, ਯੂ thank you। And you're born in this country, no? ਹਾਂਜੀ ਮੇਰੀ So they ਜਮਾਂ jump ਵਾਲਾ- ਕਿੰਨੀ ਸੋਹਣੀ ਪੰਜਾਬੀ ਬੋਲਦੇ ਆ ਮਨਜੀਤ ਵੀ ਇੱਥੇ ਦੀ ਜੰਪ ਵਾਲਿਆ। It's a credit to my mother। ਯਾ Yeah, ਮੈਂ great to 2 ਸਾਲ ਦਾ ਸੀ ਪਰ ਚਲੋ ਮੇਰੀ ਇੰਗਲਿਸ਼ ਠੀਕ ਹੋ ਗਈ ਹੁਣ ਅੱਗੇ। ਪਰ ਦੇਖੋ ਜੀ ਆਪਾਂ ਨੂੰ ਪੰਜਾਬੀ 'ਚ ਵੀ ਤਰੱਕੀ ਕਰਨੀ ਚਾਹੀਦੀ ਆ ਹਾਂਜੀ ਤੇ ਇੰਗਲਿਸ਼ ਮੈਂ ਤਾਂ ਕਹਿੰਦਾ ਆਪਾਂ ਨੂੰ ਹੋਰ ਬੋਲੀਆਂ ਵੀ ਸਿੱਖਣੀ ਚਾਹੀਦੀਆਂ ਬਿਲਕੁਲ ਤਾਂ ਇਹਦੇ ਨਾਲ ਵੀ ਸਾਡੇ ਦਿਮਾਗ- ਗੁਰਾਂ ਨੇ ਕੀਤਾ ਸੀ ਇਦਾਂ ਸੋ ਚੁਸਤ ਉਹਨਾਂ ਦੀ ਸਿਹਤ ਨਾਜ਼ੀ ਵੀ ਦਿਮਾਗ ਚੁਸਤ ਹੁੰਦਾ। ਮਿਊਜ਼ਿਕ ਸਿੱਖੋ, ਪੋਇਟਰੀ ਸਿੱਖੋ, ਸਪੋਰਟਸ ਕਰੋ, ਇਹ ਸਾਰੀਆਂ ਐਕਟੀਵਿਟੀਜ਼ ਨਾਲ ਚੁਸਤ ਹੁੰਦਾ ਮਾਈਂਡ ਤੇ ਉਹਦੇ ਨਾਲ ਬੰਦਾ ਹਰ ਇੱਕ ਫੀਲਡ ਦੇ ਵਿੱਚ ਤਰੱਕੀ ਕਰ ਸਕਦਾ। ਤਾਂ ਲਾਸਟ ਇਹ ਵੀ ਆ ਆਪਣੀ ਸਿੱਖੀ ਦੇ ਵਿੱਚ ਆ ਕੋਈ ਕਿਸੇ ਕੋ ਰਾਜ ਨਾ ਦੇ ਕਿਉਂਕਿ ਭੈਣ ਜੀ ਨੇ ਪਾਵਰ ਦੀ ਗੱਲ ਕੀਤੀ ਸੀ ਨਾ। nobody gives you power, you know, You ਕੋਈ have to ਕਿਸੇ take ਕੋ it. ਰਾਜ ਨਾ ਲਏ Yeah, ਜੋ you have to take it. ਲਏ ਨਿਜ ਬਲ ਸੇ ਤੁਹਾਨੂੰ ਆਪ ਲੈਣੀ ਪੈਂਦੀ ਪਾਵਰ। ਐਂਡ ਇਹ ਕੋਈ ਈਗੋ ਟ੍ਰਿਪ ਨਹੀਂ ਹੈਗੀ ਮੈਂ ਇੱਕਦਮ ਦੀ ਪਾਵਰ ਲੈ ਕੇ ਤੁਸੀਂ ਕਿਸ ਨੂੰ ਗੁਲਾਮ ਕਰਨਾ ਇਹ ਤਾਂ ਸਾਡੀ ਸਿੱਖੀ ਦੇ ਅਗੇਂਸਟ ਆ। ਹਾਂਜੀ ਪਰ ਇੱਕ ਤੁਸੀਂ ਪਾਵਰ ਲੈਣੀ ਹੱਕ ਦੀ ਹਾਂਜੀ ਉਹ ਸਾਡੀ ਆਪਣੀ ਸਿੱਖੀ ਹੋਂਦ ਦਾ ਤੇ, ਸਿਧਾਂਤ ਹੈ। ਸਾਡੇ yeah. ਗੁਰੂ ਨੇ ਤਾਂ ਸ਼ਹੀਦੀਆਂ ਪਾਤੀਆਂ ਸੀ ਹੱਕ ਜੀ, ਵਿੱਚ। ਜੀ। ਸੋ ਆਪਾਂ ਇਹ ਸਾਡੇ ਹੱਕ ਆ। ਵੀ ਸ਼ੁਡਨਟ ਫੀਲ ਦੈਟ ਥੀਸ ਬ੍ਰਿਟਿਸ਼ ਗੋਰੇ ਸਾਡੇ ਲਈ ਕਿੰਨੇ ਚੰਗੇ ਸਾਡੇ ਵਾਸਤੇ ਸਾਨੂੰ ਇਸ ਕੰਟਰੀਆਂ 'ਚ ਲਿਆਂਦਾ। ਇਹਨਾਂ ਨੇ ਇੱਥੇ ਲਿਆਂਦਾ ਲੇਬਰ ਕਰਾਉਣ ਵਾਸਤੇ ਤੁਹਾਨੂੰ। ਐਗਜ਼ੈਕਟਲੀ ਹਾਂ ਇਹਨਾਂ ਨੇ ਆਪਣੇ ਫਾਇਦੇ ਲਈ ਲਿਆਂਦਾ ਤੁਹਾਨੂੰ। ਪਰ ਚਲੋ ਜਿੱਦਾਂ ਵੀ ਅਸੀਂ ਹੁਣ ਇੱਥੇ ਹੈਗੇ ਆ ਇੱਥੇ ਸਾਡਾ ਹੱਕ ਆ। ਸਾਡੇ ਬੱਚੇ ਚਲੋ ਸਾਡੇ ਮਾਪੇ ਤਾਂ ਕਹਿੰਦੇ ਸੀ ਵਾਪਸ ਚਲ ਜਾਣਾ ਗਏ ਤਾਂ ਹੈ ਨਹੀਂ ਚਲੋ ਸੀਗੇ। ਉਹਨਾਂ ਨੇ ਵੀ ਤਰੱਕੀ ਕਰ ਲਈ ਬੱਚਿਆਂ ਨੇ ਵੀ ਕਰ ਲਈ ਆ ਚਲੋ, ਸੋ ਪਰ ਫਿਰ ਵੀ ਸਾਡੀ ਕਮਿਊਨਿਟੀ ਨੇ ਕਾਫੀ ਤਰੱਕੀ ਕੀਤੀ ਬਹੁਤ ਵੀ ਆ। ਕੀਤੀ, ਸਾਡੇ ਬਹੁਤ ਬੱਚੇ ਜੀ। ਯੂਨੀਵਰਸਿਟੀ 'ਚ ਮੱਲਾ ਮਾਰ ਦਿੱਤਾ ਪਰ ਬਿਲਕੁਲ। you know we shouldn't ਸਾਨੂੰ- accept racism and in fact you know ਗੋਰੇ ਵੀ ਨਾ ਬਹੁਤੇ ਗੋਰੇ ਕਈ ਤਾਂ ਹੈ ਕਿ they just nasty they are ਬਹੁਤੇ ਗੋਰੇ unconscious ਤੁਸੀਂ ਕਹਿ ਸਕਦੇ ਆ। ਉਹ ਚੰਗੇ ਵੀ ਹੈਗੇ ਆ। ਸ਼ਰਮਾਉਂਦੇ ਵੀ ਆ ਪਰ ਉਹ ਪਾਵਰ ਵੀ ਨਹੀਂ ਛੱਡਣੀ ਚਾਹੁੰਦੇ। ਨਹੀਂ ਚੰਗੇ ਵੀ ਹੈਗੇ ਆ ਜਿੱਦਾਂ ਸਰ we keep working, yeah. So So there's good and bad in everyone. Yeah, absolutely. You can't say they're all bad. And you know, don't just look at the glass half empty. Yeah. Look at it. In fact, in 2 or 3 generations, we've done a lot. We achieved very much, and we want to yeah. keep achieving. So that's brilliant. ਇੱਥੇ ਹੁਣ ਸਮਾਪਤੀ ਹੈ। ਜੀ। Yeah, sorry we're going a bit late today Yeah. because we started late. But thanks. Dalbir and Nim, thank you very Thanks much. very Thank you for having us. ਇਹਨਾਂ ਨੂੰ ਆਪਾਂ ਭੈਣਾਂ ਨੂੰ ਫੇਰ ਇਹਨਾਂ ਲਿਆਉਂਗੇ। regular ਲਿਆ ਕਰੋਗੇ, ਇਹਨਾਂ ਨੂੰ ਰੈਗੂਲਰ yeah. ਲਿਆਉਂਗੇ ਕੋਈ ਨਾ ਆਪਾਂ ਫਾਇਦਾ ਇਹਨਾਂ ਤੋਂ ਉਠਾਉਂਗੇ। Thank you for ਬਿਲਕੁਲ ਜੀ। inviting us. ਤਾਂ ਵੈਸੇ ਤਾਂ ਮੈਂ ਵੀ ਕਹੂੰਗਾ ਵੀ ਸਾਡੇ ਜਿਹੜੇ ਪੜ੍ਹੇ ਲਿਖੇ ਭੈਣਾਂ ਭਰਾ ਜਾਂ ਨੌਜਵਾਨ
ਉਹ ਮੀਡੀਆ 'ਚ ਨਹੀਂ ਆਉਂਦੇ ਆਉਣਾ ਚਾਹੀਦਾ ਉਹਨਾਂ ਨੂੰ ਬਿਲਕੁਲ। ਬਿਕੋਜ਼ ਤੁਸੀਂ ਰੋਲ ਮਾਡਲਸ ਬਣ ਕੇ ਤਾਂ ਹੋਰ ਇੰਸਪਾਇਰ ਹੋਗੇ so we invite more of you to come and join us Definitely we on do. this space Yeah. and we share love to our have you. knowledge and wisdom and experience so ਇੱਥੇ ਹੀ ਆਪਾਂ ਫਤਿਹ ਬੁਲਾਉਂਦੇ ਹਾਂ we'll see you again next week ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, Right.